ਕਾਲੀਆ ਬੈਰੀ ਨਾਲ ਲੜ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਗੱਤਕਾ ਅਕੈਡਮੀ ਬਨਿਓਲੋ ਮਹਿਲਾ ਬਰੇਸ਼ੀਆ ਤੋਂ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਗੱਤਕੇ ਵਾਲੇ ਸਿੰਘਾਂ ਦਾ, ਜਿਨ੍ਹਾਂ ਨੇ ਬਹੁਤ ਹੀ ਪ੍ਰੇਮ ਦੇ ਨਾਲ ਜਿਹੜੇ ਗੱਤਕੇ ਦੇ ਜੌਹਰ ਹਨ ਸੰਗਤਾਂ ਨੂੰ ਦਿਖਾਲੇ ਹਨ। ਸੋ ਹੁਣ ਆਏ ਹੋਏ ਮਹਿਮਾਨਾਂ ਦਾ ਜਿਹੜਾ ਹੈ ਸਨਮਾਨ ਕੀਤਾ ਜਾਣਾ ਹੈ। ਸੋ ਇਸ ਕਰਕੇ ਮੈਂ ਬੇਨਤੀ ਕਰਾਂਗਾ ਬੀਬੀ ਸਮੋਨਾ ਨੂੰ, ਉਹ ਜਿੰਨੀ ਛੇਤੀ ਹੋ ਸਕਦੇ ਮੇਰੇ ਲਾਗੇ ਪਹੁੰਚਣ ਦੀ ਕਿਰਪਾਲਤਾ ਕਰਨ। ਅਤੇ ਨਾਲ ਹੀ ਬੇਨਤੀ ਕੀਤੀ ਹੈ ਜਿੱਥੇ ਵੀ ਮੇਰੀ ਆਵਾਜ਼ ਸੁਣਦੀ ਹੈ ਆਪਣੇ ਸਟਾਲਾਂ ਵਾਲੇ ਵੀਰਾਂ ਨੂੰ, ਸੋ ਉਹ ਵੀ ਜਿੱਥੇ ਮੇਰੀ ਆਵਾਜ਼ ਸੁਣਦੇ ਹੋਣ ਉਹ ਵੀ ਜ਼ਰੂਰ ਸਟੇਜ 'ਤੇ ਆਉਣ ਦੀ ਕਿਰਪਾਲਤਾ ਕਰਨ, ਜਿਨ੍ਹਾਂ ਦੇ ਵਿੱਚ ਭਾਈ ਸਾਹਿਬ ਭਾਈ ਅਵਤਾਰ ਸਿੰਘ ਗੋਰਾ, ਭਾਈ ਅਮਰਿੰਦਰ ਸਿੰਘ ਗੁਰਦੁਆਰਾ ਸਿੰਘ ਸਭਾ ਮਰਿੰਦੇ ਦੇ ਸੇਵਾਦਾਰ ਤਿਵਾਰੀ ਸਾਹਿਬ, ਭਾਈ ਮਲਕੀਤ ਸਿੰਘ ਚੜ੍ਹਦੀ ਕਲਾ ਕਲੱਬ, ਹਰਪ੍ਰੀਤ ਸਿੰਘ ਮਾਨ, ਕਰਮਜੀਤ ਸਿੰਘ ਮੋਹਨ ਦੋਵੀ, ਸਤਨਾਮ ਸਿੰਘ, ਸੋ ਜਵਰਾਜ ਸਿੰਘ ਪੰਪ ਵਾਲੇ ਅਤੇ ਕਲਤੂਰਾ ਟੀ ਵੀ ਵਾਲੇ, ਸੋ ਆਪਣੇ ਸਾਡੇ ਲਾਗੇ ਹਨ। ਅਤੇ ਦੂਸਰਾ ਭਾਈ ਹਰਜੋਤ ਸਿੰਘ, ਹਰਜੋਤ ਬੰਗਾ, ਜੋ ਜਿਨ੍ਹਾਂ ਨੇ ਸਾਰੇ ਸਾਡੇ ਪ੍ਰਬੰਧਾਂ ਦੇ ਵਿੱਚ ਜੋ ਮਦਦ ਕੀਤੀ ਹੈ, ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ ਉਹ ਸਟੇਜ ਦੇ ਲਾਗੇ ਆਉਣ ਦੀ ਕਿਰਪਾਲਤਾ ਕਰਨ। ਸੋ ਮੈਂ ਬੇਨਤੀ ਕਰਾਂਗਾ ਸਾਡੀ ਸਤਿਕਾਰਯੋਗ ਬੀਬੀ ਸਮੋਨਾ ਨੂੰ, ਜੋ ਆ ਕੇ ਜੋ ਸਾਡੇ ਜੋ ਇਟਾਲੀਅਨ ਮਹਿਮਾਨ ਆਏ ਹਨ, ਸੋ ਉਹਨਾਂ ਦਾ ਜੋ ਸਨਮਾਨ ਕੀਤਾ ਜਾਣਾ ਹੈ, ਸੋ ਉਹਨਾਂ ਲਈ ਜੋ ਬੇਨਤੀਆਂ ਬੀਬੀ ਜੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਾਂਸੀਤੁਤੋ ਬੋਨਜੋਰਨ ਆ ਤੁਤੀ ਏ ਆ ਤੁਤੇ i signori e le signore italiane e non. Grazie per la partecipazione numerosa, siamo veramente molto contenti.
Grazie. Vorrei invitare le autorità ad avvicinarsi al palco di modo che possiamo riconoscerle e poi appunto fare i ringraziamenti dovuti. Io incomincio. Vorrei chiamare come per primo, ma non come in ordine di importanza, ma il signor Paolo De Marchi, consigliere della Regione Piemonte, che ci dirà qualcosa per 2 minuti. Grazie. Mi fa piacere essere invitato qui oggi a questa bella festa della comunità indiana. E ringrazio Armida, che lo conosco da anni, Daljit e tanti altri che nel tempo abbiamo collaborato. Vorrei ringraziarvi anche per tutto quanto l'apporto che voi date al nostro territorio cuneese, non solo al territorio piemontese. Vorrei ringraziarvi anche perché voi siete un esempio di quella che è l'immigrazione controllata e regolare, e di questo ve ne siamo grati. Siamo anche grati per tutto quanto il vostro apporto lavorativo che date, non solo alle aziende agricole e agli allevamenti, ma anche alle aziende industriali. E il progresso che c'è stato in queste zone, in questa terra, inviterei il signor sindaco, il sindaco di Savigliano. Grazie mille signor sindaco, abbiamo mantenuto la promessa, insomma. Grazie, avete mantenuto diverse promesse, non solo quella che ci siamo fatta stamattina, che ci sarebbe stato bel tempo oggi per quel che basta, ma anche di essere venuti qui a Savigliano, cosa che ci eravamo un po' accennati a Marene, in uno degli ultimi incontri di Marene, manifestazioni di Marene. Avete riempito la città di colori e quindi vi do un grande, grande benvenuto da parte mia, ma anche da parte di tutta l'amministrazione. Ci sono qui consiglieri e assessori presenti e siamo veramente lieti di questa grande prova di comunità che ci avete dato, di generosità,
anche di allegria, anche di sacralità, e quindi vi siano profondamente riconoscenti. Ci avete dato una grande espressione di fratellanza e in questo momento è una cosa molto molto importante, e come Comune di Savigliano siamo ben lieti di poterla ricambiare e ci impegniamo in questa direzione. Grazie per tutto quello che fate, quello che avete fatto oggi e quello che fate quotidianamente nell'ambito della nostra comunità. Buona giornata a tutti. Abbiamo piacere, venite. Abbiamo piacere di lasciarvi un dono di ricordo della nostra città, il libro della città con il nostro gagliardetto. Tra l'altro ci sono diversi altri amministratori che ho visto qui presenti e che non sono qua, ma siamo qui presenti, ma soprattutto ci sono tanti cittadini savigliani e del territorio, quindi grazie ancora. Questo è un piccolo riconoscimento per essere venuti. Ne abbiamo dato uno, però va bene. Okay. Grazie. Girate solo un secondo. Se qualcuno vuole dire qualcosa, tranquillamente. Perfetto, ok, va bene. Okay. Sì, adesso che abbiamo anche. Sarà a posto con la foto? Perfetto, allora poi grazie mille. Vorrei far venire anche il vice sindaco di Murello, ovviamente, cioè. La vice sindaco di Murello, grazie. Poi abbiamo Team Bikes Giuseppe Finotto. Grazie per essere venuto, ma potevate venire anche un po' di più. Team Bikes, mi sono aspettato, ho detto no, Team Bikes saranno tutti in bici qua, verranno. Io posso dire, io le rubo il microfono perché volevo dire una cosa, più che appunto rappresentante del Team Bike Pancalieri, sono venuto perché io sono il direttore di produzione della Bowman di Morello e non potevo mancare a questo invito. Ringrazio Arminder, Jaspale, non potevo mancare perché qua sapevo di trovare persone che conosco ormai da 25-30 anni. Ho la fortuna di aver cominciato a lavorare con loro appunto tantissimi anni fa e lavoro ancora oggi al vostro fianco e sono contento perché ho conosciuto delle persone veramente splendide. Spero che appunto
si continua questo rapporto nel tempo, perché ormai anche il lavoro si cerca di andare sempre avanti, fare lavori sempre più, diciamo, importanti, eccetera, e questo è un augurio. Speriamo in bene, grazie. Grazie mille. Grazie a lei. Dopodiché? Giuseppe Pancalelli. Poi vorrei ringraziare la Croce Verde di Villa Stellone, che come sempre offre il suo servizio. Grazie mille per il lavoro che fate, spero che abbiate mangiato. Avete mangiato? Bene. Allora. Volevamo solo ringraziarvi per la splendida accoglienza, ci avete coccolato, ci avete offerto tutte le vostre pietanze tipiche, è stato un grande piacere. Siamo contenti che nessuno ha avuto bisogno di noi e speriamo che continui così, esatto. Grazie ancora di tutto. Grazie a voi. Dopodiché vorrei ringraziare i vigili, i carabinieri e la polizia di Stato, senza i quali l'ordine e la sicurezza non sarebbero possibili. Grazie. Vi ringrazio della vostra presenza, perché è stata una bellissima giornata per tutti, è funzionato tutto bene, credo, e siamo felici per voi. Grazie mille. Gentilissimi, grazie. Poi, se c'è qualcuno di rappresentanza dei carabinieri, della polizia o della questura di Cuneo, vorremmo ringraziare anche loro, ovviamente. I ragazzi della sicurezza. Qualcuno venga, per favore. Venga, venga, non faccia il timido. Vai Grigi Cacalza, vai Grigi Kifate. Vole Soneha, Satsriya Kalu. Grazie mille anche per il vostro operato. Ci sentiamo al sicuro. So che Roger non c'è dell'associazione Anolf, però ci dovrebbe essere una ragazza timida a quanto pare.
C'è qualcuno anche di Marene in rappresentanza? Allora vorrei invitare il presidente della Fondazione della Cassa di Risparmio di Savigliano, Sergio Soave, il signor Sergio Soave, prego. Salve, salve, buongiorno, molto lieta. No, ma non si preoccupi. Facciamo la foto. Non si preoccupi. Ole sone ha satria kala. Grazie mille per la presenza. Anzi? Vuoi dire due parole? No, no, grazie. Ah, come vuoi? Sì, ma... No, Marini, che mi ha avuto un imprevisto. Qualcuno da Racconigi? Nessuno. Allora io, vabbè, ringrazio comunque, faccio un... Ma dicono che sono andati via quelli della questura, vero? Ha fatto sì, signore. Non c'è nessuno. Eni o c'è l'ereo, Candeni? Ha detto non c'è. Che peccato. Un comandante? Niente. Cioè, siamo lì. No, comunque, vorrei ringraziare dal profondo del cuore tutti i savigliani e non che sono venuti qui a partecipare con la curiosità nel cuore, quindi aprendosi a noi della comunità. Siamo veramente molto contenti. Spero che comunque abbiate capito un pochino qualcosa della religione Sikh. Spero che abbiate tutti voi i volantini per capire. Ovviamente questo non è un momento dove non vi convertiamo, non siamo qua per convertire nessuno, ovviamente. Siamo semplicemente per mettere, siamo qui per mettere un primo mattoncino come, di ponte dalla comunità Sikh alla comunità italiana savigliana qui presente sul territorio, in modo da creare dei ponti, dei legami, perché sulla fine siamo tutti fratelli. Ok, questo è il nostro obiettivo, tutto qui. Spero che vi siate divertiti, che vi sia piaciuto. Allora, vi spiego un attimino il perché di questa festa, così magari nel mentre, se c'è qualche autorità che arriva, possiamo dare giustamente il giusto riconoscimento anche a loro. Cioè, mi piacerebbe dare una targhetta a tutti i savigliani, ma è impossibile. Quindi vi dico mangiate, e questo è come segno di ringraziamento. Allora, abbiamo organizzato questa manifestazione, questo corteo religioso che si chiama Nagar Kirtan nella giornata di oggi. In realtà noi festeggiamo il 14 di aprile, che serve per la nostra ricorrenza come anno nuovo e come nascita del Panth Khalsa. Sarebbe il Panth Khalsa Sajna Divas, che vuol dire che è la creazione del giorno in cui sono nati i Sikh battezzati come questo signore qua, come per esempio anche mio papà, come tutti quei signori che vedete vestiti di blu o arancione. Sono nati nel 1699 grazie al nostro decimo guru, Shri Guru Gobind Singh Ji.
Ciò avvenne perché purtroppo si dovette creare il FOG, l'armata dei Sikh, in quanto c'erano stati, c'era stato il martirio del nostro nono guru, Shri Guru Tegh Bahadur Sarji, nel 1675. Dopodiché allora Shri Guru Gobind Singh Ji disse: non vogliamo che succedano altre, che ci siano altre ingiustizie nei confronti di altre persone. E allora si creò, diciamo, l'armata Sikh. Con l'armata Sikh nacque anche quindi il battesimo. Il nostro battesimo è particolare perché ci si battezza quando ci si sente pronti, ma è uno degli unici battesimi dove il guru battezzò i suoi 5 discepoli e i discepoli battezzarono Shri Guru Gobind Singh Ji. Cosa che non avvenne mai, dove il guru scende al livello del discepolo e alla pari del discepolo. Nessuno è sovraelevato se non il nostro guru Granth Sahib Ji in questo momento. Il nostro guru Granth Sahib Ji è il nostro guru vivente ed è stato nominato dal nostro decimo guru come ultimo guru vivente. Per questo viene trattato anche come una persona. Abbiamo tutto il rispetto, infatti stiamo scalzi in presenza e intorno del libro sacro cerchiamo di stare scalzi, cerchiamo appunto di stare con il capo coperto. Non si fanno uso di sostanze di nessun genere vicino al nostro libro sacro, proprio per mantenere l'integrità e la purezza di questo. Un po' come se fosse la Bibbia, no? In presenza della Bibbia non si fa uso di sostanze, in teoria, almeno speriamo, cioè io qui nessuno va a vedere, si dice, giusto? Perché vedo le teste un po' così, diciamo. Così. Questo è il nostro libro sacro. Siamo i colori principali che vedete, il blu, l'arancione, il giallo, il bianco. In realtà ognuno ci si può vestire di colori che vuole, però simbolicamente i colori che si usano da sempre sono il blu, il bianco, l'arancione e il giallo. Infatti le persone come lui, che sono dei calza veri e propri, lo indossano e ciò potete notare. Il nostro primo guru disse 3 cose importanti. Disse Vanshako, Kirtkaro, Namjapo. Grazie. Perché non mi veniva dall'emozione. Vuol dire pregare, prega e lavora, quindi ora et labora, ma nel pregare e lavorare bisogna anche condividere. E questo è quello che abbiamo fatto oggi, seguendo anche i concetti del nostro primo guru. Grazie a tutti quanti. Grazie a tutti, gli amici italiani che sono venuti qua a fare partecipare alla nostra festa. Allora grazie di tutto. Comunque Hanji Hon Vaheguru Ji Ka Khalsa Vaheguru Ji Ki Fateh. So Hon Stalla Wale Veeran Da Jo Dhanwad Kita Jana Hai Te Us To Pahila Sade Guru Ghar De Granthi Bhai Sahib Bhai Sulakhan Singh Ji Nu Benti Hai O Stage De Lage Aa Ke Jo Ohna Nu Sarpao Di Jo Bakhshish Hovegi. So Ohna Valo Jede Han Jo Panj Pyare Sahiban Ate Panj Nishanchi Sahiban Nu ਜੋ ਹਨ ਸਿਰਪਾਓ ਦਿੱਤੇ ਜਾਣਗੇ ਸੋ ਉਹਨਾਂ ਤੋਂ ਉਪਰੰਤ ਜਿਹੜੇ ਹੈ ਸਾਰੇ ਸਟਾਲ ਵਾਲੇ ਵੀਰਾਂ ਨੂੰ ਅਤੇ ਹੋਰ ਗੁਰੂ ਘਰ ਦੇ ਪ੍ਰਬੰਧਕ ਕਮੇਟੀਆਂ ਜਿਹੜੀਆਂ ਪਹੁੰਚੀਆਂ ਹਨ ਪਤਵੰਤੇ ਸੱਜਣ ਪਹੁੰਚੇ ਹਨ ਸੋ ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਹੈ ਸੋ ਮੈਂ ਬੇਨਤੀ ਕਰਾਂ ਸੋ ਬਾਬਾ ਜੀ ਨੂੰ ਜੋ ਹੈ ਸਿਰਪਾਓ ਹੈ ਉਹ ਦਿੱਤਾ ਜਾਵੇ ਸੋ ਮੈਂ ਬੇਨਤੀ ਕਰਾਂ ਸੋ ਮੇਰੇ ਲਾਗੇ ਪਹੁੰਚਣ ਦੀ ਕਿਰਪਾਲਤਾ ਕਾਰਨ ਹਰਜੋਤ ਬੰਗਾ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ ਸੋ ਹਰਜੋਤ ਬੰਗਾ ਓਕੇ ਸ੍ਰੀ ਅਕਾਲ
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹਨਾਂ ਸਨਮਾਨਾਂ ਤੋਂ ਬਾਅਦ ਹਜੇ ਆਪਣੇ ਕੋਲ ਸਮਾਂ ਹੈ, ਕਿਉਂਕਿ ਦਿਨ ਵੀ ਸਾਫ਼ ਹੋ ਗਿਆ। ਸੋ ਢਾਡੀ ਜਥਾ ਆਪਣੇ ਕੋਲ ਹਨ। ਸੋ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਹੀ ਸਜੇ ਰਹਿਣਾ, ਤਕਰੀਬਨ 5 ਵਜੇ ਤੱਕ ਆਪਣੇ ਕੋਲ ਪਰਮਿਸ਼ਨ ਹੈ ਇੱਥੇ 5:30 ਤੱਕ। ਸੋ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਹੀ ਜੋ ਢਾਇਆ ਇਤਿਹਾਸ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਸੋ ਤਕਰੀਬਨ ਆਪਾਂ ਸਾਰਿਆਂ ਨੇ ਲੰਗਰ ਪ੍ਰਸ਼ਾਦ ਛਕ ਲਏ ਹਨ। ਸੋ ਸਾਰੇ ਸੰਗਤਾਂ ਨੇ ਇਸੇ ਤਰ੍ਹਾਂ ਹੀ ਛਕਦੇ ਰਹਿਣਾ, ਇਸੇ ਤਰ੍ਹਾਂ ਹੀ ਸਜੇ ਰਹਿਣਾ ਹੈ, ਕਿਉਂਕਿ ਆਪਣੇ ਕੋਲ ਸਮਾਂ ਤਕਰੀਬਨ ਹੈਗਾ ਆ। ਸੋ ਸਰਬੱਤ ਸੰਗਤਾਂ ਨੇ ਜੋ ਹੈ ਸਨਮਾਨਾਂ ਤੋਂ ਬਾਅਦ ਜਿਹੜਾ ਸਾਡੇ ਕੋਲ ਭਾਈ ਸਾਹਿਬ ਭਾਈ ਸੁਖਬੀਰ ਸਿੰਘ ਜੀ ਭੌਰ, ਉਹਨਾਂ ਦਾ ਢਾਡੀ ਜਥਾ ਪਹੁੰਚਿਆ ਹੋਇਆ ਹੈ। ਉਹ ਆਪ ਜੀ ਨੂੰ ਬਹੁਤ ਹੀ ਪ੍ਰੇਮ ਦੇ ਨਾਲ ਜਿਹੜਾ ਹੈ ਇਤਿਹਾਸ ਅਰਪਣ ਕਰਵਾਉਣਗੇ। ਸੋ ਸਰਬੱਤ ਸੰਗਤਾਂ ਨੇ ਇਸੇ ਤਰ੍ਹਾਂ ਹੀ ਸਜੇ ਰਹਿਣਾ ਜੀ। ਸੋ ਮੈਂ ਬੇਨਤੀ ਕਰਾਂਗਾ ਜੋ ਗੱਤਕਾ ਅਕੈਡਮੀ ਵਾਲਿਆਂ ਨੂੰ, ਵੀਰਾਂ ਨੂੰ, ਸੋ ਵੀ ਆਪਣਾ ਜਿਹੜਾ ਸਨਮਾਨ ਹੈ ਉਹ ਪ੍ਰਾਪਤ ਕਰ ਲੈਣ। ਸੋ ਜੋ ਸਾਡੇ ਗੱਤਕੇ ਵਾਲੇ ਵੀਰ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ, ਗੱਤਕਾ ਅਕੈਡਮੀ ਬਨਿਆਲਾ ਮੇਲਾ ਫਰੇਸ਼ੀਆ ਤੋਂ ਪਹੁੰਚੇ ਹਨ, ਸੋ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਸੋ ਹੁਣ ਜੋ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਹਰਜੋਤ ਬੰਗਰਾ ਜੀ, ਜਿਨ੍ਹਾਂ ਨੇ ਸਾਡੇ ਇਸ ਨਗਰ ਕੀਰਤਨ ਦੇ ਪ੍ਰਬੰਧਾਂ ਦੇ ਨੂੰ ਲੈ ਕੇ ਜੋ ਸਤਿ ਸ੍ਰੀ ਅਕਾਲ ਸੋ ਪ੍ਰਬੰਧਾਂ ਵਿੱਚ ਬਹੁਤ ਮਦਦ ਕੀਤੀ ਹੈ। ਸੋ ਜੋ ਕਾਗਜ਼ੀ ਕਾਰਵਾਈ ਸਾਰੀ ਕਰਨੀ ਹੁੰਦੀ ਹੈ, ਸੋ ਉਹਦੇ ਵਿੱਚ ਬਹੁਤ ਮਦਦ ਕੀਤੀ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਗੱਤਕੇ ਵਾਲੇ ਵੀਰਾਂ ਦਾ ਸੋ ਜੋ ਹੈਗੇ ਹਨ, ਉਹਨਾਂ ਨੂੰ ਵੀ ਉਹਨਾਂ ਜੋ ਸਰਪਾਓ ਹੈ ਅਤੇ ਨਾਲ ਜੋ ਸਨਮਾਨ ਹੈ ਉਹਨਾਂ ਨੂੰ ਵੀ ਦਿੱਤਾ ਜਾਵੇ। ਸੋ ਇਹ ਸਨ ਸਾਡੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਜੋ ਕੇਰੀ ਵਾਲੇ, ਜੋ ਕਥਾ ਦੀ ਹਾਜ਼ਰੀ ਵੀ ਗੁਰਦੁਆਰਾ ਸਾਹਿਬ ਲਾਉਂਦੇ ਹਨ, ਸੋ ਉਹਨਾਂ ਦਾ ਸਨਮਾਨ ਕੀਤਾ ਗਿਆ। ਸੋ ਮੈਂ ਬੇਨਤੀ ਕਰਾਂ ਗੁਰਦੁਆਰਾ ਸਿੰਘ ਸਭਾ ਨਵਾਰਾ ਵਾਲੇ ਜੋ ਵੀਰ ਮੇਰੀ ਆਵਾਜ਼ ਸੁਣਦੇ ਹੋਣ, ਸਤਿ ਸ੍ਰੀ ਅਕਾਲ, ਸੋ ਉਹ ਵੀ ਆ ਕੇ ਜੋ ਆਪਣਾ ਸਨਮਾਨ ਹੈ ਉਹ ਪ੍ਰਾਪਤ ਕਰ ਲੈਣ। ਅਤੇ ਨਾਲ ਹੀ ਗੁਰਦੁਆਰਾ
ਲੱਖੀ ਸ਼ਾਹ ਬਣਜਾਰਾ ਪੁੰਤੇ ਕਰੋਨੇ ਅਲੈਕਸਾਂਦਰੀਆ ਤੋਂ ਜੋ ਵੀਰ ਆਏ ਹਨ, ਸੋ ਉਹਨਾਂ ਨੂੰ ਵੀ ਬੇਨਤੀ ਕਰਾਂ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਸੋ ਗੁਰਦੁਆਰਾ ਨਵਾਰਾ ਤੋਂ ਜੋ ਆਏ ਹਨ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ, ਅਤੇ ਗੁਰਦੁਆਰਾ ਲੱਖੀ ਸ਼ਾਹ ਬਣਜਾਰਾ ਪੁੰਤੇ ਕਰੋਨੇ ਤੋਂ ਦੋ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜੋ ਆਪਣੀਆਂ ਸੰਗਤਾਂ ਲੈ ਕੇ ਪਹੁੰਚੀਆਂ ਹਨ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬੇਅੰਤ ਮਾਇਆ ਦੇ ਗੱਫੇ ਵੀ ਗੁਰਦੁਆਰਾ ਸਾਹਿਬ ਦੇ ਜੋ ਕਮੇਟੀਆਂ ਵੱਲੋਂ ਸੋ ਗੁਰੂ ਘਰ ਨੂੰ ਜੋ ਦਿੱਤੇ ਗਏ ਹਨ, ਸੋ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਅਤੇ ਨਾਲ ਹੀ ਗੁਰਦੁਆਰਾ ਸਿੰਘ ਸਭਾ ਨਵਾਰੇ ਵੱਲੋਂ ਜੋ 5 ਮਈ ਨੂੰ ਐਤਵਾਰ ਵਾਲੇ ਦਿਨ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਸੋ ਉਹਨਾਂ ਵੱਲੋਂ ਸਰਬੱਤ ਸੰਗਤਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ, ਜਿਹੜੀਆਂ ਸੰਗਤਾਂ ਨਵਾਰਾ ਐਤਵਾਰ 5 ਮਈ ਨੂੰ ਜੋ ਨਗਰ ਕੀਰਤਨ ਹੈ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਪਰਿਕਰਮਾ ਕਰਕੇ ਜੋ ਗੁਰਦੁਆਰਾ ਸਾਹਿਬ ਦੀ ਸਮਾਪਤੀ ਹੋਵੇਗੀ, ਸੋ ਜਿਹੜੇ ਜਾਣਾ ਚਾਹੁੰਦੇ ਹਨ ਉਹ ਜ਼ਰੂਰ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਸਤਿ ਸ੍ਰੀ ਅਕਾਲ। ਸੋ ਮੈਂ ਬੇਨਤੀ ਕਰਾਂ, ਸਤਿ ਸ੍ਰੀ ਅਕਾਲ, ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ, ਭਾਈ ਸਾਹਿਬ ਸਿੰਘ ਨਵਾਰਾ ਤੋਂ ਜੋ ਨਗਾਰੇ ਦੀ ਸੇਵਾ ਜਿਨ੍ਹਾਂ ਨੇ ਕੀਤੀ ਹੈ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿੱਥੇ ਮੇਰੀ ਆਵਾਜ਼ ਸੁਣਦੇ ਹੋਣ ਸਟੇਜ 'ਤੇ ਲਾਗੇ ਆਉਣ ਦੀ ਕਿਰਪਾਲਤਾ ਕਰਨ। ਸੋ ਉਹ 2 ਗੱਡੀਆਂ ਲੈ ਕੇ ਨਗਾਰੇ ਵਾਲੀ ਗੱਡੀ ਅਤੇ 2 ਇੱਕ ਪਿੱਕਾ ਅਤੇ ਜੇ ਲੈ ਕੇ ਪਹੁੰਚੇ ਹਨ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿੱਥੇ ਮੇਰੀ ਆਵਾਜ਼ ਸੁਣਦੇ ਹੋਣ ਉਹ ਆ ਕੇ ਜੋ ਸਟੇਜ 'ਤੇ ਆ ਕੇ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਸੋ ਮੈਂ ਬੇਨਤੀ ਕਰਾਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸੁਖਵੀਰ ਸਿੰਘ ਜੀ ਭੌਰ, ਸੋ ਉਹਨਾਂ ਨੂੰ ਬੇਨਤੀ ਹੈ ਉਹ ਵੀ ਜੋ ਹੈ ਆਪਣਾ ਸਿਰਪਾਉ ਹੈ ਉਹ ਪ੍ਰਾਪਤ ਕਰ ਲੈਣ। ਸਾਡੇ ਢਾਡੀ ਜਥਾ ਭਾਈ ਸੁਖਵੀਰ ਸਿੰਘ ਜੀ ਭੌਰ, ਸਤਿ ਸ੍ਰੀ ਅਕਾਲ। ਸੋ ਮੈਂ ਬੇਨਤੀ ਕਰਾਂ, ਨਿਸ਼ਕਾਮ ਸੇਵਾ ਦਲ ਹੈ ਜੋ ਇਟਲੀ ਦੇ ਉਹਨਾਂ ਦੇ ਭਾਈ ਸਾਹਿਬ ਸਿੰਘ ਅਤੇ ਭਾਈ ਅਜੈਬ ਸਿੰਘ, ਜਿੱਥੇ ਮੇਰੀ ਆਵਾਜ਼ ਸੁਣਦੇ ਹੋਣ ਉਹ ਆਪਣਾ ਜੋ ਸਨਮਾਨ ਹੈ ਉਹ ਸਟੇਜ 'ਤੇ ਆ ਕੇ ਪ੍ਰਾਪਤ ਕਰ ਲੈਣ। ਅਤੇ ਨਾਲ ਹੀ ਭਾਈ ਸਾਹਿਬ ਸਿੰਘ ਨਗਾਰਾ ਜੋ ਨਵਾਰੇ ਤੋਂ ਆਏ ਹਨ ਨਗਾਰੇ ਦੀ ਸੇਵਾ ਕਰਨ ਵਾਸਤੇ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। 2 ਗੱਡੀਆਂ ਲੈ ਕੇ ਆਏ ਹਨ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਨਾਲ ਹੀ ਕਲਤੂਰਾ ਟੀ ਵੀ ਵਾਲੇ ਵੀਰ ਭਾਈ ਸਾਡੇ ਸੰਤੋਖ ਸਿੰਘ ਜੀ, ਬਹੁਤ ਹੀ ਸਤਿਕਾਰਯੋਗ, ਜੋ ਜਦੋਂ ਵੀ ਅਸੀਂ ਬੇਨਤੀਆਂ ਕਰਦੇ ਹਨ
ਸ੍ਰੀ ਅਕਾਲ। ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਪਹੁੰਚਦੇ ਹਨ। ਜਿਹੜਾ ਤੁਸੀਂ ਆ ਸਾਰਾ ਪ੍ਰੋਗਰਾਮ ਦੇਖ ਰਹੇ ਹੋ ਲਾਈਵ ਚੱਲ ਰਿਹਾ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਰੇ ਜਿਹੜੇ ਆਪਣੇ ਨਗਰ ਕੀਰਤਨ ਨੂੰ ਵੀਰ ਭਰਾ ਚ ਵੀਰ ਭੈਣ ਜਿਹੜੇ ਹਨ ਉਹ ਦੇਖ ਸਕਦੇ ਹਨ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਬੇਨਤੀ ਕਰਾਂ, ਸੋ ਨਾਲ ਹੀ ਭਾਈ ਸਾਹਿਬ ਭਾਈ ਅਜੈਬ ਸਿੰਘ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ, ਜੋ ਨਿਸ਼ਕਾਮ ਸੇਵਾ ਦਲ ਵਾਲੇ, ਉਹ ਆਪਣਾ ਸਨਮਾਨ ਹੈ ਉਹ ਪ੍ਰਾਪਤ ਕਰ ਲੈਣ। ਸਤਿ ਸ੍ਰੀ ਅਕਾਲ। ਸੋ ਮੈਂ ਬੇਨਤੀ ਕਰਾਂਗਾ ਸਾਡੇ ਵੀਰਾਂ ਦਾ ਜਿਨ੍ਹਾਂ ਨੇ ਸਾਰੇ ਸਟਾਲ ਲਾਏ ਹਨ, ਉਹ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ, ਸੋ ਲਾਗੇ ਪਿੱਛੇ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸੋ ਗੁਰੂ ਘਰ ਦੇ ਜੋ ਸਾਡੇ ਸੇਵਾਦਾਰ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਅਤੇ ਅਸ਼ੋਕ ਤਿਵਾੜੀ ਜੀ, ਸੋ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਸਾਡੇ ਬਹੁਤ ਹੀ ਸਤਿਕਾਰਯੋਗ ਜੋ ਬਹੁਤ ਲੰਬੇ ਸਮੇਂ ਤੋਂ ਸਤਸੰਗ ਜੀ ਗੁਰਦੁਆਰਾ ਸਾਹਿਬ ਵਿੱਚ ਜੋ ਲੰਗਰਾਂ ਦੀਆਂ ਸੇਵਾਵਾਂ ਕਰਦੇ ਹਨ, ਸੋ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਆਓ ਜੀ, ਹਾਂਜੀ ਆਓ ਜੀ। ਸੋ ਸਤਿ ਸ੍ਰੀ ਅਕਾਲ। ਸੋ ਸਤਿ ਸ੍ਰੀ ਅਕਾਲ। ਆਓ ਜੀ ਤਿਵਾੜੀ ਸਾਹਿਬ। ਇਹ ਸਨ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਅਤੇ ਨਾਲ ਸਾਡੇ ਅਸ਼ੋਕ ਤਿਵਾੜੀ ਜੀ ਜੋ ਬਹੁਤ ਲੰਬੇ ਸਮੇਂ ਤੋਂ ਸਤਿ ਸ੍ਰੀ ਅਕਾਲ ਜੋ ਗੁਰਦੁਆਰਾ ਸਾਹਿਬ ਸਤਿ ਸ੍ਰੀ ਅਕਾਲ, ਸੋ ਲੰਗਰਾਂ ਦੀਆਂ ਸੇਵਾਵਾਂ ਕਰਦੇ ਹਨ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਹੁਣ ਵੀ ਬੇਨਤੀ ਕਰਾਂ ਜੋ ਸਟਾਲ ਵਾਲੇ ਵੀਰਾਂ ਵੱਲੋਂ ਭਾਈ ਸਾਹਿਬ ਭਾਈ ਅਵਤਾਰ ਸਿੰਘ ਗੋਰਾ ਜਾਂ ਉਹਨਾਂ ਦੇ ਨਾਲ ਜੋ ਜਸ ਜੀ ਜਸਪਾਲ ਸਿੰਘ ਜਸ, ਸੋ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਭਾਈ ਅਮਰਵੀਰ ਸਿੰਘ ਅਤੇ ਨਾਲ ਮੈਂ ਬੇਨਤੀ ਕਰਾਂ ਭਾਈ ਅਮਰਿੰਦਰ ਸਿੰਘ ਅਤੇ ਭਾਈ ਪਰਵਿੰਦਰ ਸਿੰਘ ਚੌਹਾਨ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸੋ ਜਿੰਨੇ ਵੀ ਸਟਾਲਾਂ ਵਾਲੇ ਵੀਰ ਹਨ ਉਹਨਾਂ ਨੂੰ ਜਿਹੜੇ ਸਰਪਾਓ ਹਨ ਉਹ ਗੁਰਦੁਆਰਾ ਸਾਹਿਬ ਜਿਸ ਦਿਨ ਦੀਵਾਨ ਸਜਣਗੇ ਉਸ ਦਿਨ ਦਿੱਤੇ ਜਾਣਗੇ। ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ ਅਤੇ ਨਾਲ ਚੜ੍ਹਦੀ ਕਲਾ ਕਲੱਬ ਵਾਲੇ, ਸੋ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਮਾਨ, ਭਾਈ ਕਰਮਜੀਤ ਸਿੰਘ ਮੋਨਤੋਵੀ, ਸਤਨਾਮ ਸਿੰਘ ਕਰਮਜੀਤ ਸਿੰਘ ਸੋਰੀ ਸਤਿ ਸ੍ਰੀ ਅਕਾਲ। ਸੋ ਭਾਈ ਆਓ ਜੀ, ਸਤਿ ਸ੍ਰੀ ਅਕਾਲ। ਆਜੋ
ਭਾਈ ਜਵਰਾਜ ਸਿੰਘ ਜੋ ਪੈਟਰੋਲ ਪੰਪ ਵਾਲੇ ਹਨ, ਸੋ ਉਹਨਾਂ ਨੂੰ ਵੀ ਬੇਨਤੀ ਹੈ ਉਹ ਆਪਣਾ ਸਨਮਾਨ ਪ੍ਰਾਪਤ ਕਰ ਲੈਣ। Li chiedo il signore della Questura che deve prendere. Ecco, prendo il riconoscimento. Grazie. Sat Sri Akal. ਸੋ ਹੋਰ ਵੀ ਜੋ ਕੋਈ ਵੀਰ ਭੈਣ ਜੋ ਰਹਿ ਗਿਆ ਹੋਵੇ ਸਨਮਾਨ ਤੋਂ, ਜਿੰਨੇ ਨੇ ਸਟਾਲਾਂ ਵਾਲੇ ਵੀਰ ਹਨ, ਮੁਖਤਿਆਰ ਸਿੰਘ ਜੀ ਬੈਨੇਤੇ ਵਾਲੇ, ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ, ਮੁਖਤਿਆਰ ਸਿੰਘ ਜੀ ਬੈਨੇਤੇ ਵਾਲੇ, ਹਾਂਜੀ ਆ ਜਾਓ ਜੀ। ਸਤਿ ਸ੍ਰੀ ਅਕਾਲ। ਹਾਂਜੀ ਭਾਈ ਸਾਹਿਬ, ਭਾਈ ਸੁਰਜੀਤ ਸਿੰਘ ਜਿੱਥੇ ਮੇਰੀ ਆਵਾਜ਼ ਸੁਣਦੇ ਹੋਣ, ਉਹ ਜਿਹੜੇ ਹਨ ਉਹ ਪਹੁੰਚ ਕੇ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਭਾਈ ਸਾਹਿਬ ਭਾਈ ਕਮਲਜੀਤ ਸਿੰਘ ਜੀ ਪੁੰਨੀ, ਜਿਨ੍ਹਾਂ ਨੇ ਸੇਵਾ ਕੀਤੀ ਹੈ, ਹਾਂਜੀ। ਸੋ ਗੁਰਜੀਤ ਸਿੰਘ ਨਾਗਰਾ, ਜਿਨ੍ਹਾਂ ਨੇ ਜੋ ਸੇਵਾ ਕੀਤੀ ਹੈ ਫਰਗੋਨਾ ਚਲਾਉਣ ਦੀ, ਅਤੇ ਨਾਲ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਅਤੇ ਸਵਰਨ ਸਿੰਘ ਜੀ ਸੁਸਾਨਾ ਤੋਂ, ਸੋ ਸਤਿ ਸ੍ਰੀ ਅਕਾਲ ਭਾਈ ਸਾਹਿਬ ਭਾਈ ਸਵਰਨ ਸਿੰਘ ਜੀ ਸੁਸਾਨਾ ਤੋਂ, ਜਿਨ੍ਹਾਂ ਨੇ ਸਾਊਂਡ ਦੀ ਸੇਵਾ ਕੀਤੀ ਹੈ ਸਾਰੀ, ਸੋ ਉਹਨਾਂ ਨੂੰ ਵੀ ਬੇਨਤੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਸੋ ਤੋ ਤਰੀਨਾ ਯੂਨੀਵਰਸਿਟੀ ਤੋਂ ਆਏ ਹਨ ਜੋ ਸਾਡੇ ਵਿੱਚ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਸੇ ਪ੍ਰੇਰੋ ਲਈ ਵਿਨੋਤ ਸੇ ਓਕੇ। ਸੋ ਸਾਡੇ ਕੋਲ ਜੋ ਤਰੀਨਾ ਯੂਨੀਵਰਸਿਟੀ ਤੋਂ ਆਏ ਹਨ, ਸੋ ਆਪ ਜੀ ਦੇ ਨਾਲ ਦੋ ਪਰੋਲੇ ਜਿਹੜੇ ਸਾਂਝੇ ਕਰਨਗੇ, ਆਓ ਜੀ। ਸਤਿ ਸ਼੍ਰੀ ਅਕਾਲ, ਬੁਨਸੇਰਾ, ਬੁਨ ਪੋਮਰੀਜੋ ਤੁਤੀ ਆ ਤੁਤੇ, ਏ ਉਨ ਗ੍ਰਾਂਡੇ ਪਿਆਚੇਰੇ ਪਰ ਮੇ ਐਸਰੇ ਕੁਈ ਕੋਨ ਵੋਈ। Porgo i miei saluti a nome dell'Università degli Studi di Torino, del Dipartimento di Studi Umanistici, e porgo anche un saluto e un grande ringraziamento da parte di tutti i colleghi del corso di studi di Asia, Africa, Mediterranea. È un grande piacere essere con voi in questo splendido momento di condivisione
e come è stato ampiamente detto in precedenza, è veramente bello poter avere dei momenti di conoscenza, per avere uno scambio, e perché la conoscenza è veramente il primo passo per superare pregiudizi, timori infondati e per poter costruire qualcosa di bello insieme. Grazie ancora per tutto. Grazie. Sat Sri Akal. ਭਾਈ ਸਾਹਿਬ ਭੁਪਿੰਦਰ ਸਿੰਘ ਜੀ ਨੂੰ ਆਪਣਾ ਸਮਾਨ ਦਿਆ ਹਾਂਜੀ ਅਤੇ ਭਾਈ ਸਾਹਿਬ ਭਾਈ ਦਲਜੀਤ ਸਿੰਘ ਜਿਨ੍ਹਾਂ ਨੇ ਜੋ ਪਾਣੀ ਦੀ ਸੇਵਾ ਕੀਤੀ ਹੱਥ ਧੋਣ ਜਿੱਥੇ ਉਹ ਸਾਰੀ ਸਤ ਸ੍ਰੀ ਅਕਾਲ ਅਤੇ ਸਾਡੇ ਬੰਬੇ ਸਟੂਡੀਓ ਵਾਲੇ ਜਿਹੜੇ ਸਾਰੇ ਉਹ ਫੋਟੋ ਵਗੈਰਾ ਸਾਰੀ ਵੀਡੀਓ ਬਣਾ ਰਹੇ ਆ ਸੰਜੀਵ ਜੀ ਸੋ ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਬੰਬੇ ਸਟੂਡੀਓ ਸਤ ਸ੍ਰੀ ਅਕਾਲ ਸੋ ਭਾਈ ਸਾਹਿਬ ਭਾਈ ਮੁਖਤਿਆਰ ਸਿੰਘ ਭਾਈ ਨੇਤੇ ਵਾਲੇ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਭਾਈ ਸਾਹਿਬ ਭਾਈ ਮੁਖਤਿਆਰ ਸਿੰਘ ਜੀ ਭਾਈ ਨੇਤੇ ਵਾਲੇ ਸੋ ਹੁਣ ਤਕਰੀਬਨ ਭਾਈ ਸਾਹਿਬ ਭਾਈ ਸਵਰਨ ਸਿੰਘ ਜੀ ਜਿਨ੍ਹਾਂ ਨੇ ਸਾਊਂਡ ਦੀ ਸੇਵਾ ਕੀਤੀ ਹੈ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ ਉਹ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਸੋ ਕੁਝ ਮਿੰਟਾਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਢਾਡੀ ਜਥਾ ਭਾਈ ਸਾਹਿਬ ਭਾਈ ਸੁਖਵੀਰ ਸਿੰਘ ਜੀ ਭੌਰ ਆਪ ਜੀ ਨੂੰ ਜੋ ਢਾਡੀ ਵਾਰਾਂ ਦਾਰਾ ਨਿਹਾਲ ਕਰਨਗੇ ਆਓ ਬੜੇ ਪਿਆਰ ਦੇ ਨਾਲ ਇਸੇ ਤਰ੍ਹਾਂ ਹੀ ਸਰਬੱਤ ਸੰਗਤਾਂ ਨੇ ਸਜੇ ਰਹਿਣਾ ਹੈ ਸੋ ਆ ਭਾਈ ਸਾਹਿਬ ਭਾਈ ਮੁਖਤਿਆਰ ਸਿੰਘ ਜੀ ਆਓ ਜੀ ਸਤ ਸ੍ਰੀ ਅਕਾਲ ਸੋ ਹੋ ਸਕਦਾ ਕੋਈ ਵੀਰ ਜੋ ਰਹਿ ਗਿਆ ਹੋਵੇ ਸਨਮਾਨ ਤੋਂ ਉਹਨਾਂ ਨੂੰ ਜਿਹੜਾ ਹੈ ਗੁਰਦੁਆਰਾ ਸਾਹਿਬ ਜਿਹੜਾ ਸਨਮਾਨ ਉਹ ਦਿੱਤਾ ਜਾਵੇਗਾ ਸੋ ਖਿਮਾ ਕਰਨੀ ਕਈ ਵਾਰੀ ਨਾਂ ਲਿਖਣ ਦੇ ਵਿੱਚ ਬੋਲਣ ਦੇ ਵਿੱਚ ਕਈ ਵਾਰੀ ਭੁਲੇਖਾ ਪੈ ਜਾਂਦਾ ਹੈ ਪਰ ਜੇ ਕੋਈ ਰਹਿ ਗਿਆ ਹੋਵੇ ਅਸੀਂ ਖਿਮਾ ਮੰਗਦੇ ਹਾਂ ਸੋ ਆ ਕੇ ਉਹ ਲੈ ਸਕਦੇ ਹਨ ਭਾਈ ਸਾਹਿਬ ਭਾਈ ਸਵਰਨ ਸਿੰਘ ਜੀ ਵੀ ਜਿੱਥੇ ਮੇਰੀ ਆਵਾਜ਼ ਸੁਣਦੇ ਹੋਣ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨ ਸਤ ਸ੍ਰੀ ਅਕਾਲ ਸਵਰਨ ਸਿੰਘ ਹੈ ਜੀ ਸੋ ਕਈ ਵੀ ਵੀਰ ਸਟਾਲ ਵਾਲਾ ਸੋ ਜੋ ਨਾਂ ਬੋਲਣ ਤੋਂ ਰਹਿ ਗਿਆ ਹੋਵੇ ਜ਼ਰੂਰ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਜੇ ਕੋ ਵੀਰ ਰਹਿ ਗਿਆ ਹੈ ਉਹਨਾਂ ਨੂੰ ਆਪਾਂ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਹੈ ਉਹਨਾਂ ਨੂੰ ਸਨਮਾਨ ਕਰ ਦੇਵਾਂਗੇ ਸੋ ਆਓ ਹੁਣ ਬੜੇ ਪ੍ਰੇਮ ਦੇ ਨਾਲ ਜਿਹੜਾ ਹੈ ਢਾਡੀ ਜਥੇ ਤੋਂ ਆਪਾਂ ਢਾਡੀ ਵਾਰਾਂ ਸਰਵਣ ਕਰਨ ਦੀ ਕਿਰਪਾਲਤਾ ਕਰੀਏ ਸੋ ਸਰਵਸ ਭਾਈ ਸਾਹਿਬ ਭਾਈ ਸਵਰਨ ਸਿੰਘ ਜੀ ਕਿੱਥੇ ਮੇਰੀ ਆਵਾਜ਼ ਸੁਣਦੇ ਹੋਣ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨ ਸੋ ਜਿਹੜੇ ਵੀ ਸਾਡੇ ਬੱਚੇ ਸੇਵਾਦਾਰ ਜਿਨ੍ਹਾਂ ਨੇ ਸਾਰੇ ਨਗਰ ਕੀਰਤਨ ਦੇ ਪ੍ਰਬੰਧਾਂ ਵਿੱਚ ਭਾਈ ਸਾਹਿਬ ਭਾਈ ਕੁਲਜੀਤ ਸਿੰਘ ਦੇ ਨਾਲ ਜੋ ਹੈ ਉਹ ਸਾਰੇ ਸੇਵਾ ਕੀਤੀ ਹੈ ਸੋ ਮੈਂ ਬੇਨਤੀ ਕਰਾਂ ਜੇ ਮੇਰੀ ਆਵਾਜ਼ ਸੁਣਦੇ ਹੁਣ ਸਾਰੇ ਉਹ ਸਟੇਜ 'ਤੇ ਆਉਣ ਸਾਰਿਆਂ ਦੀ ਗਰੁੱਪ ਫੋਟੋ ਜਿਹੜੀ ਹੈ ਉਹ ਸਾਰਿਆਂ ਦੀ ਖਿੱਚੀ ਜਾਵੇ ਉਹਨਾਂ ਦਾ ਸਨਮਾਨ ਕੀਤਾ ਜਾਵੇਗਾ ਭਾਈ ਸਾਹਿਬ ਭਾਈ ਸਵਰਨ ਸਿੰਘ ਜੀ ਭਾਈ ਸਾਹਿਬ ਭਾਈ ਸਵਰਨ ਸਿੰਘ ਜੀ ਭਾਈ ਸਾਹਿਬ ਭਾਈ ਸਵਰਨ ਸਿੰਘ ਜੀ ਆਇਓ ਸੋ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ ਬਿੱਲਾ ਫਲੇਤੋ ਵਾਲੇ ਜਿੱਥੇ ਮੇਰੀ ਆਵਾਜ਼ ਸੁਣਦੇ ਹੋਣ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਭਾਈ ਸਾਹਿਬ ਭਾਈ ਕੁਲਜੀਤ ਸਿੰਘ
ਉਹਨਾਂ ਦੇ ਨਾਲ ਸਾਥੀ ਭਾਈ ਲਵਪ੍ਰੀਤ ਸਿੰਘ ਜਿਹੜੇ ਉਹਨਾਂ ਦੇ ਨਾਲ ਸਹੋਰ ਭਾਈ ਜਸਕਾਨ ਸਿੰਘ ਜੀ ਹੋਰ ਜਿੰਨੇ ਸੇਵਾਦਾਰ ਹੈ ਜਿਨ੍ਹਾਂ ਨੇ ਸਾਰੀਆਂ ਸੇਵਾਵਾਂ ਨਗਰ ਕੀਰਤਨ ਵਿੱਚ ਕੀਤੀਆਂ ਹਨ ਸੋ ਉਹਨਾਂ ਨੂੰ ਬੇਨਤੀ ਹੈ ਸਟੇਜ 'ਤੇ ਆ ਕੇ ਆਪਣਾ ਜਿਹੜਾ ਹੈ ਨਾਲ ਗਰੁੱਪ ਫੋਟੋ ਦੇ ਨਾਲ ਸਨਮਾਨ ਪ੍ਰਾਪਤ ਕਰ ਲੈਣ ਸਤਿ ਸ੍ਰੀ ਅਕਾਲ ਅੱਜ ਭਾਈ ਸਾਹਿਬ ਭਾਈ ਸਵਰਨ ਸਿੰਘ ਜੀ ਜਿਹਨਾਂ ਨੇ ਸਾਰੀ ਸਾਊਂਡ ਦੀ ਸੇਵਾ ਕੀਤੀ ਹੈ ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਉਹ ਆਪੇ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਭਾਈ ਸਾਹਿਬ ਭਾਈ ਸਵਰਨ ਸਿੰਘ ਜੀ ਸਤਿ ਸ੍ਰੀ ਅਕਾਲ ਸੋ ਸਾਰੇ ਬੱਚਿਆਂ ਨੂੰ ਬੇਨਤੀ ਹੈ ਸੋ ਆ ਕੇ ਆਪਣੀ ਜਿਹੜੀ ਗਰੁੱਪ ਫੋਟੋ ਨਾਲ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਭਾਈ ਸਾਹਿਬ ਭਾਈ ਕੁਲਜੀਤ ਸਿੰਘ ਭਾਈ ਸਾਹਿਬ ਭਾਈ ਲਵਪ੍ਰੀਤ ਸਿੰਘ ਹੋਰ ਜਿੰਨੇ ਵੀ ਸਾਡੇ ਬੱਚੇ ਹਨ ਜਿਨ੍ਹਾਂ ਨੇ ਬਹੁਤ ਸੇਵਾਵਾਂ ਜਿਹੜੀਆਂ ਕੱਲ੍ਹ ਵੀ ਕੀਤੀਆਂ ਪਹਿਲਾਂ ਵੀ ਸਾਰੀਆਂ ਕੀਤੀਆਂ ਹਨ ਸੋ ਆ ਕੇ ਸਾਰੇ ਹੀ ਆਪਣੇ ਜੋ ਗਰੁੱਪ ਫੋਟੋ ਦੇ ਨਾਲ ਸਨਮਾਨ ਪ੍ਰਾਪਤ ਕਰ ਲੈਣ ਪਤਾ ਨਹੀਂ ਕਿੱਥੇ ਸਾਰਿਆਂ ਦਾ ਬੱਚਿਆਂ ਦਾ ਜਥੇਦਾਰ ਕੁਲਜੀਤ ਸਿੰਘ ਉਹ ਕਿੱਥੇ ਆ ਜੀ ਇਹ ਸਾਡੇ ਸਤਿਕਾਰਯੋਗ ਭਾਈ ਸਾਹਿਬ ਕੁਲਜੀਤ ਸਿੰਘ ਇਹ ਸਾਡੇ ਸਾਰੇ ਬੱਚਿਆਂ ਦੇ ਜਥੇਦਾਰ ਆ ਅਤੇ ਸਾਡੇ ਜਿਹੜੇ ਗੁਰਘਰ ਦੇ ਖਜ਼ਾਨਚੀ ਵੀ ਆ ਬੜੀਆਂ ਸੇਵਾਵਾਂ ਕਰਦੇ ਆ ਸੋ ਗੁਰਦੁਆਰਾ ਜੋ ਨਗਰ ਕੀਰਤਨ ਦੇ ਵਿੱਚ ਸਾਰੇ ਪ੍ਰਬੰਧਾਂ ਵਿੱਚ ਭਾਈ ਸਾਹਿਬ ਭਾਈ ਕੁਲਜੀਤ ਸਿੰਘ ਨੇ ਬਹੁਤ ਜ਼ਿਆਦਾ ਸੇਵਾਵਾਂ ਕੀਤੀਆਂ ਸੋ ਸਾਰਿਆਂ ਬੱਚਿਆਂ ਦਾ ਵੀ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ ਸੋ ਆਓ ਹੁਣ ਬੜੇ ਪ੍ਰੇਮ ਦੇ ਨਾਲ ਢਾਡੀ ਜਥੇ ਪਾਸੋਂ ਕੁਛ ਸਮੇਂ ਵਾਸਤੇ ਢਾਡੀ ਵਾਰਾਂ ਸਰਵਣ ਕਰੀਏ ਅਤੇ ਉਸ ਤੋਂ ਬਾਅਦ ਜਦੋਂ ਸਮਾਪਤੀ ਹੋਵੇਗੀ ਉਸ ਤੋਂ ਸਮਾਪਤੀ ਤੋਂ ਪਹਿਲਾਂ ਬੇਨਤੀ ਕਰ ਦਿੱਤੀ ਜਾਵੇਗੀ ਸੋ ਜੇ ਕੋਈ ਵੀਰ ਭੈਣ ਸਨਮਾਨ ਤੋਂ ਰਹਿ ਗਿਆ ਹੈ ਖਿਮਾ ਕਰਨੀ ਕਈ ਵਾਰੀ ਨਾਮ ਬੋਲਣ ਵਿੱਚ ਹੋ ਜਾਂਦਾ ਹੈ ਜ਼ਰੂਰ ਆਪਣਾ ਸਨਮਾਨ ਜਿਹੜਾ ਹੈ ਉਹ ਪ੍ਰਾਪਤ ਕਰ ਲੈਣ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਆਓ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਤਿੰਨਾਂ ਦਾ ਸਨਮਾਨ ਹੋਇਆ ਇਹ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਦਲਜੀਤ ਸਿੰਘ ਉਹਨਾਂ ਨੂੰ ਵੀ ਜਿਹੜਾ ਹੈ ਸਨਮਾਨ ਦਿੱਤਾ ਜਾਵੇਗਾ ਅਤੇ ਸਾਡੇ ਸਤਿਕਾਰਯੋਗ ਭੈਣ ਜੀ ਬੀਬੀ ਚਰਨਜੀਤ ਕੌਰ ਜੋ ਵਾਈਸ ਪ੍ਰਧਾਨ ਹਨ ਸੋ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਆ ਜਾਓ ਜੀ ਸੋ ਸਾਰਿਆਂ ਦੇ ਸਾਧ ਸੰਗਤ ਜੀ ਜਿਹੜੇ ਪ੍ਰੇਮ ਪਿਆਰ ਦੇ ਨਾਲ ਇਹ ਸਾਰਿਆਂ ਦਾ ਸਤਿ ਸ੍ਰੀ ਅਕਾਲ ਸੋ ਬੀਬੀ ਸਮੋਨਾ ਨੂੰ ਵੀ ਬੇਨਤੀ ਹੈ ਇੱਕ ਸਨਮਾਨ ਉਹ ਵੀ ਆਪਣਾ ਜੋ ਪ੍ਰਾਪਤ ਕਰ ਲੈਣ ਸੋ ਇੱਕ ਸਨਮਾਨ ਜੋ ਸਾਡੇ ਗੁਰਜਿੰਦਰ ਸਿੰਘ ਜੋ ਇੱਥੇ ਜੀਨੋ ਜੋ ਇੱਥੇ ਪਹਿਲਾਂ ਕੰਮ ਕਰਦੇ ਸਨ ਬਾਅਦ 'ਚ ਹੁਣ ਫਿਰ ਮਾਨ ਜੋ ਹੈ ਚਲੇਗਾ ਹਨੁਮਾਨ ਤੋਬਾ ਵੱਲ ਸੋ ਉਹਨਾਂ ਨੂੰ ਬੇਅੰਤ ਮਾਇਆ ਦੇ ਗੱਫੇ ਜਿਹੜੇ ਹਨ ਗੁਰੂ ਘਰ ਦੀਆਂ ਸੇਵਾਵਾਂ ਵਾਸਤੇ ਆਏ ਹਨ ਸੋ ਉਹਨਾਂ ਦਾ ਸਨਮਾਨ ਜੋ ਹੈ ਭਾਈ ਸਾਹਿਬ ਭਾਈ ਅਸ਼ੋਕ ਤਿਵਾੜੀ ਜੀ ਪ੍ਰਾਪਤ ਕਰਨਗੇ ਹਾਂਜੀ ਦੇਖੋ
ਸੋ ਮੰਨਾ ਜੀ ਨਾਮ ਤੁਹਾਡਾ ਲੈ ਬੋਲੇ ਸੋ ਨਿਹਾਲ ਸਮੋਨਾ Un grazie anche a tutti i giornalisti. Io adesso in questo momento ho davanti a me Matteo di Telegranda, quindi ci tengo a dare la targhetta che l'avevo promessa già l'anno scorso, quindi ovviamente ti diamo la targhetta. Ci sono altri giornalisti di altre testate, non l'ho fatta apposta a dimenticarmi prima. ਸੋ ਬਹੁਤ ਬਹੁਤ ਧੰਨਵਾਦ ਸਾਡੀਆਂ ਬੀਬੀਆਂ ਭੈਣਾਂ ਦਾ ਜਿਨ੍ਹਾਂ ਨੇ ਜੋ ਝਾੜੂ ਦੀ ਸੇਵਾ ਸਫਾਈ ਦੀ ਕੀਤੀ ਹੈ ਅਤੇ ਨਾਲ ਗੁਰਦੁਆਰਾ ਸਾਹਿਬ ਵਿਖੇ ਵੀ ਸਾਰੀਆਂ ਜੋ ਲੰਗਰ ਪ੍ਰਸ਼ਾਦ ਦੀਆਂ ਸੇਵਾਵਾਂ ਵੀ ਕੀਤੀਆਂ ਹਨ ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਰਬੱਤ ਸੰਗਤਾਂ ਦਾ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਧੰਨਵਾਦ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਅਤੇ ਭਾਈ ਮਾਨ ਸਿੰਘ ਉਹ ਵੀ ਆਪਣਾ ਜਿਹੜਾ ਸਨਮਾਨ ਹੈ ਪ੍ਰਾਪਤ ਕਰ ਲੈਣ ਅਤੇ ਭਾਈ ਸਾਹਿਬ ਭਾਈ ਮਾਨ ਸਿੰਘ ਜੇ ਉੱਥੇ ਮੇਰੀ ਆਵਾਜ਼ ਸੁਣਦੇ ਹੋਣ ਭਾਈ ਸਾਹਿਬ ਭਾਈ ਮਾਨ ਸਿੰਘ ਜੀ ਜਿੱਥੇ ਮੇਰੀ ਆਵਾਜ਼ ਸੁਣਦੇ ਹੋਣ ਸੋ ਉਹ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਸੋ ਆਓ ਹੁਣ ਜੋ ਬਹੁਤ ਹੀ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਸੁਖਬੀਰ ਸਿੰਘ ਜੀ ਭੌਰ ਢਾਡੀ ਜਥੇ ਵਾਸਤੋਂ ਜੋ ਹਾਂ ਢਾਡੀ ਵਾਰਾ ਸਰਵਣ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸਾਧ ਸੰਗਤ ਜੀ ਆਓ ਇੱਕ ਵਾਰ ਫਿਰ ਦੀਵਾਨ ਦੀ ਪ੍ਰਾਰੰਭਤਾ ਦੁਆਰਾ ਨਵੇਂ ਸਿਰੇ ਤੋਂ ਹੋ ਰਹੀ ਹੈ ਸੋ ਸਨਮਾਨ ਹੋਏ ਨੇ ਜਿਹਨਾਂ ਜਿਹਨਾਂ ਨੇ ਆਪਣਾ ਯੋਗਦਾਨ ਜਿਹਨਾਂ ਜਿਹਨਾਂ ਸੇਵਾਵਾਂ ਨਿਭਾਈਆਂ ਸਾਰਿਆਂ ਦੇ ਸੋ ਪ੍ਰਬੰਧਕਾਂ ਦਾ ਵੀ ਹੈ ਕਿਉਂਕਿ ਇੱਕ ਫਰਜ਼ ਵੀ ਹੁੰਦਾ ਹੈ ਵੀ ਆਇਆ ਹੋਇਆ ਸਾਰਿਆਂ ਦਾ ਸਨਮਾਨ ਕਰਨਾ ਜਿਹਨਾਂ ਨੇ ਜਿਹਨਾਂ ਸੇਵਾ ਕੀਤੀ ਹੈ ਜਾਂ ਜਿਸ ਤਰ੍ਹਾਂ ਵੀ ਆਪਣਾ ਯੋਗਦਾਨ ਪਾਇਆ ਸੋ ਆਓ ਇਤਿਹਾਸ ਦੀ ਲੜੀ ਇਸ ਤੋਂ ਅੱਗੇ ਆਪਾਂ ਫਿਰ ਤੋਰਨ ਦੀ ਇੱਕ ਵਾਰ ਫਿਰ ਇਸ ਤੋਂ ਅੱਗੇ ਲੈ ਕੇ ਚੱਲੀਏ ਸੋ ਸਾਰੀ ਸੰਗਤ ਇੱਕ ਵਾਰ ਪਿਆਰ ਸਤਿਕਾਰ ਦੇ ਨਾਲ ਸਾਰਿਆਂ ਨੂੰ ਵਿਸਾਖੀ ਦੇ ਇਸ ਮਹਾਨ ਗੁਰਪੁਰਬ ਦੀ ਅਤੇ ਖਾਲਸਾ ਜੀ ਦੇ ਸਿਰਜਣਾ ਦਿਵਸ ਖਾਲਸਾ ਜੀ ਦੇ ਪ੍ਰਗਟ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਸਾਰੀ ਸੰਗਤ ਇੱਕ ਵਾਰ ਫਿਰ ਫਤਿਹ ਬੁਲਾ ਦਿਓ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਵਿਸਾਖੀ ਵਾਲੇ ਦਿਨ ਸਾਡੇ ਉੱਤੇ ਬੜੀ ਵੱਡੀ ਬਖਸ਼ਿਸ਼ ਕੀਤੀ ਵਿਸਾਖੀ ਦਾ ਇਤਿਹਾਸ ਸਾਡੇ ਇਤਿਹਾਸ ਨਾਲ ਬੜਾ ਨੇੜਿਓ ਜੁੜਿਆ ਹੋਇਆ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਵਿਸਾਖੀ ਵਾਲੇ ਦਿਨ ਹੀ ਜਗਤ ਜਲੰਧਰ ਨੂੰ ਉਠਾਰਨ ਵਾਸਤੇ ਗਏ ਚੜ੍ਹਿਆ ਸੋਧਣ ਧਰਤ ਲੁਕਾਈ
ਜਦੋਂ ਬਾਬਾ ਧਰਤ ਲੋਕਾਈ ਨੂੰ ਠਹਿਰਨ ਗਿਆ ਉਹ ਵੀ ਵਿਸਾਖੀ ਵਾਲਾ ਦਿਨ ਸੀ। ਵਿਸਾਖੀ ਵਾਲੇ ਦਿਨ ਹੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਉੱਤੇ ਬੌਰੀ ਦਾ ਜਿਹੜਾ ਕੱਟ ਟੁੱਟਾ ਹੈ ਉਹ ਵਿਸਾਖੀ ਵਾਲਾ ਦਿਨ ਸੀ। ਵਿਸਾਖੀ ਵਾਲੇ ਦਿਨ ਹੀ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਜਿਨ੍ਹਾਂ ਨੇ ਬਾਬਾ ਬਕਾਲੇ ਸ਼ਬਦ ਜਿਹੜਾ ਆਖਿਆ ਉਹ ਵਿਸਾਖੀ ਵਾਲਾ ਦਿਨ ਹੀ ਹੈ। ਅਤੇ ਵਿਸਾਖੀ ਵਾਲੇ ਦਿਨ ਹੀ ਕਲਗੀਆਂ ਵਾਲੇ ਪਾਤਸ਼ਾਹ ਨੇ ਖੰਡੇ ਦੀ ਧਾਰ 'ਚੋਂ ਖਾਲਸਾ ਸਜਾਇਆ। ਵਿਸਾਖੀਆਂ ਇਸ ਤੋਂ ਮਗਰੋਂ ਵੀ ਬੜੀਆਂ ਆਉਂਦੀਆਂ ਰਹੀਆਂ। ਇੱਕ ਵਿਸਾਖੀ ਜੋ 1919 ਈਸਵੀ ਦੀ ਹੈ ਜਿਸ ਦਿਨ ਜਲ੍ਹਿਆਂਵਾਲੇ ਬਾਗ ਦਾ ਖੂਨੀ ਕਾਂਡ ਹੋਇਆ, ਅਤੇ ਇੱਕ ਵਿਸਾਖੀ ਜੋ 1978 ਈਸਵੀ ਦੀ ਹੈ ਜਿਸ ਦਿਨ ਇੱਕ ਖੂਨੀ ਕਾਂਡ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਨਰਕਧਾਰੀਆਂ ਦੇ ਵੱਲੋਂ ਜਿਹਨਾਂ ਨੇ ਦਾ ਗੁਰਬਚਨਾ ਨਿਰੰਕਾਰੀ ਉਹ ਜੋ ਗੁਰਮਤਿ ਦੇ ਉਲਟ ਕਾਰਵਾਈਆਂ ਕਰ ਰਿਹਾ ਸੀ ਸਰਕਾਰਾਂ ਦੀ ਸ਼ਹਿ ਦੇ ਉੱਤੇ, ਔਰ ਉਸ ਗੁਰਬਚਨੇ ਨਰਕਧਾਰੀ ਦੇ ਵੱਲੋਂ ਜੋ ਜੋ ਕੌਜ ਕੀਤਾ ਗਿਆ ਹੈ, ਔਰ ਜਿਵੇਂ ਉਹਨੇ ਸਿੱਖ ਕੌਮ ਦਾ ਘਾਣ ਕੀਤਾ ਅਤੇ ਉਹਦੇ ਭੂਤਰੇ ਹੋਏ ਗੁੰਡਿਆਂ ਨੇ 13 ਸਿੰਘ ਗੋਲੀਆਂ ਮਾਰ ਕੇ ਸ਼ਹੀਦ ਕੀਤੇ, ਉਹ ਵੀ ਵਿਸਾਖੀ ਦਾ ਦਿਨ ਹੈ। 1978 ਦੀ ਵਿਸਾਖੀ ਦਾ ਦਿਨ ਹੈ ਜਦੋਂ ਇਹ ਕਾਲੀ ਕਰਤੂਤ ਨਰਕਧਾਰੀ ਦੇ ਵੱਲੋਂ ਕੀਤੀ ਗਈ। ਉਹਨੇ ਬੜਾ ਕੁਝ ਗੁਰੂ ਪਾਤਸ਼ਾਹ ਦੇ ਖਿਲਾਫ਼ ਬੋਲਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕਿਤਾਬ ਦੱਸਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਸੀਂ ਬਾਜਾਂ ਵਾਲੇ ਸ਼ਹਿਨਸ਼ਾਹ ਕਹਿੰਦੇ ਹਾਂ, ਉਹ ਚਿੜੀ ਵਾਲਾ ਬਾਬਾ ਕਿਹਾ ਕਰਦਾ ਸੀ, ਇਸ ਤਰ੍ਹਾਂ ਦਾ ਬਚਨ ਬੋਲਦਾ ਹੈ। ਔਰ ਕਈ ਤਰ੍ਹਾਂ ਦੀਆਂ ਸਿੱਖੀ ਦੇ ਖਿਲਾਫ਼ ਉਹਦੀਆਂ ਕਾਰਵਾਈਆਂ ਜਿਹੜੀਆਂ ਵੇਖ ਕੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਵਾਰ ਵਾਰ ਸਰਕਾਰਾਂ ਨੂੰ ਚੇਤਾਵਨੀਆਂ ਦਿੱਤੀਆਂ, ਵਾਰ ਵਾਰ ਸਰਕਾਰਾਂ ਨੂੰ ਯਾਦ ਕਰਾਇਆ, ਇਸ ਬੰਦੇ ਨੂੰ ਨੱਥ ਪਾਓ, ਇਹਦਾ ਮੂੰਹ ਬੰਦ ਕੀਤਾ ਜਾਵੇ, ਇਹਨੂੰ ਰੋਕਿਆ ਜਾਵੇ। ਪਰ ਜਦੋਂ ਸਰਕਾਰਾਂ ਨੇ ਨਾ ਰੋਕਿਆ, ਆਖਿਰਕਾਰ ਇੱਕ ਐਲਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕੌਮ ਨੂੰ ਜਗਾਉਂਦਿਆਂ ਹੋਇਆਂ, ਕੌਮ ਨੂੰ ਟੁੱਬ ਕੇ ਜਗਾਉਂਦਿਆਂ ਹੋਇਆਂ, ਇਸ ਨਰਕਧਾਰੀ ਦਾ ਰਾਹ ਰੋਕਣ ਦੇ ਵਾਸਤੇ, ਇਹਦੀਆਂ ਕਾਲੀਆਂ ਕਰਤੂਤਾਂ ਨੂੰ ਨੱਥ ਪਾਉਣ ਦੇ ਵਾਸਤੇ ਕੌਮ ਨੂੰ ਜਿਹੜਾ ਸੰਦੇਸ਼ ਦਿੱਤਾ ਉਹਦਾ ਵਰਣਨ ਢਾਡੀ ਯਥਾ ਐਂ ਕਰਦਾ ਹੈ। ਸੁਣੇ ਨਾ ਕਾਣ ਸੁਣਾਤਾ ਸੰਤਾਂ ਨੇ
Thank you.
ਦੇ ਨਾਮ ਨਿਆ ਗੋਲੀ ਠੋਕਾਂਗਾ, ਸਤਵੇਂ ਨਰ ਦੇ ਨਾਮ ਨਿਆ ਗੋਲੀ ਠੋਕਾਂਗਾ। ਠੰਡਾ ਖੂਨ ਬਮੰਦੀ ਜੀ ਕਰ ਮਾਤਾ ਸੰਤਾਂ ਨੇ, ਠੰਡਾ ਖੂਨ ਬਮੰਦੀ ਜੀ ਕਰ ਮਾਤਾ ਸੰਤਾਂ ਨੇ, ਸਿੱਖ ਕੌਮ ਦੀ ਅੜਕਨ ਕੌਮ ਜਗਾ ਦਾ ਸੰਤਾਂ ਨੇ, ਸਿੱਖ ਕੌਮ ਦੀ ਅੜਕਨ ਕੌਮ ਜਗਾ ਦਾ ਸੰਤਾਂ ਨੇ, ਸਿੱਖ ਕੌਮ ਦਾ ਇੱਕ ਅਸੂਲ ਹੈ, ਇਹ ਕਿਸੇ ਨੂੰ ਮਾੜਾ ਕਹਿੰਦੇ ਨਹੀਂ ਅਤੇ ਆਪਣੇ ਧਰਮ ਦੇ ਖਿਲਾਫ ਕਹੀ ਹੋਈ ਗੱਲ ਜਰਦੇ ਵੀ ਨਹੀਂ। ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਭੈ ਕਾਹੋ ਕਹ ਦੇਤ ਨੈ ਨਹਿ ਭੈ ਮਨ ਧਿਆਨ ਹੈ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹੇ ਵਖਾਨ। ਪਹਿਲਾਂ ਕਿਸੇ ਨੂੰ ਕੁਝ ਕਹਿਣਾ ਨਹੀਂ, ਜੇ ਕੋਈ ਵਾਅਦਾ ਕਰੇ ਤਾਂ ਫਿਰ ਉਹਦੀ ਭਾਜੀ ਦਾ ਨਿਉਂਦਰਾ ਦੂਣਾ ਕਰਕੇ ਮੋੜਿਆ ਜਾਂਦਾ ਹੈ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਕੌਮ ਦੀ ਰੂਹੇ ਰਵਾਂ, ਕੌਮ ਦੇ ਮਹਾਨ ਮਰਦ, ਐਵੇਂ ਨਹੀਂ ਸਰਕਾਰਾਂ ਅੱਜ ਤੱਕ ਉਹਨਾਂ ਦੇ ਨਾਂ ਤੋਂ ਕੰਬਦੀਆਂ। ਹੁਣ ਫਿਰ ਇੰਡੀਆ ਦੀ ਧਰਤੀ 'ਤੇ ਵੋਟਾਂ ਹੋ ਰਹੀਆਂ ਅਤੇ ਪੰਜਾਬ ਦੇ ਵਿੱਚ ਪਹਿਲਾਂ ਹਿਮਾਚਲ ਸਰਕਾਰ ਦੇ ਵੱਲੋਂ ਐਲਾਨ ਹੋਇਆ, ਫਿਰ ਹਰਿਆਣੇ ਦੀ ਸਰਕਾਰ ਵੱਲੋਂ ਐਲਾਨ ਹੋਇਆ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਉਹਨਾਂ ਦੀ ਜਿਹੜੀ ਆ ਤਸਵੀਰਾਂ ਆ ਉਹਨਾਂ 'ਤੇ ਪਾਬੰਦੀ ਲਾਈ ਜਾਵੇ, ਉਹ ਬੱਸਾਂ 'ਤੇ ਨਾ ਲਾਈਆਂ ਜਾਣ, ਉਹ ਜਨਤਕ ਥਾਵਾਂ 'ਤੇ ਨਾ ਲਾਈਆਂ ਜਾਣ। ਅਤੇ ਹੁਣ ਪੰਜਾਬ ਦੀ ਧਰਤੀ ਦੇ ਉੱਤੇ ਚੋਣ ਕਮਿਸ਼ਨ ਦੇ ਵੱਲੋਂ ਇੱਕ ਚਿੱਠੀ ਜਾਰੀ ਕਰਵਾਈ ਗਈ ਹੈ ਪਟਿਆਲੇ ਦੇ ਡੀ ਸੀ ਦੇ ਰਾਹੀਂ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਉਹਨਾਂ ਦੀ ਤਸਵੀਰ ਬੱਸਾਂ ਵਿੱਚ ਨਾ ਲੱਗੇ, ਉਹਨਾਂ ਦੀਆਂ ਤਸਵੀਰਾਂ ਲਾਉਣ ਦੇ ਉੱਤੇ ਪਾਬੰਦੀ। ਇਹ ਕਿਉਂ ਡਰ ਲੱਗਦਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੀ ਤਸਵੀਰ ਤੋਂ ਅੱਜ ਤੱਕ ਵੀ? ਵਿਦਵਾਨ ਨੇ ਦੋ ਕਲੀਨਾਂ ਲਿਖੀਆਂ ਹੈ, ਕਹਿੰਦੇ ਨੇ ਕਿਸੇ ਨੂੰ ਸ਼ੇਰ ਦੀ ਗਰਜਣ ਲੱਗਦਾ ਹੈ, ਕਿਸੇ ਨੂੰ ਸੱਪ ਦੀ ਲਕੀਰ ਤੋਂ ਡਰ ਲੱਗਦਾ ਹੈ। ਡਰ ਉਹਦੇ ਕੋਈ ਲੱਗਦਾ ਜਿਹੜਾ ਵੜਕ ਮਾਰਨੀ ਜਾਣਦਾ ਹੋਵੇ, ਜਿਹਦੇ ਕੋਲ ਵੜਕ ਹੀ ਨਾ ਹੋਵੇ ਉਹ ਤੋਂ ਕਿਹੜੇ ਡਰਨਾ ਹੈ। ਜੇ ਸੱਪ ਫਰਾਟਾ ਮਾਰਨਾ ਛੱਡ ਦੇਵੇ ਤਾਂ ਜ਼ਿਮੀਂਦਾਰਾਂ ਨੂੰ ਵੇੜ ਵੱਟਣ ਦੀ ਲੋੜ ਨਾ ਪਵੇ, ਉਹਦੇ ਵਿੱਚ ਭਰੀਆਂ ਬੰਨ ਲੈਣਾ। ਸ਼ੇਰ ਆਪਣੀ ਵੜਕ ਮਾਰਨੀ ਛੱਡ ਦੇਵੇ ਅਤੇ ਆ ਪਰਜਾਪਤ ਗੱਡਿਆਂ ਮੋਹਰੇ ਜੋੜ ਲੈਣ, ਇਹ ਤਾਂ ਇੱਕ ਜਿਹਨੂੰ ਗੁਰੂ ਨੇ ਵੜਕ ਬਖਸ਼ੀ ਆ। ਵਿਸਾਖੀ ਵਾਲੇ ਦਿਨ ਸਤਿਗੁਰਾਂ ਨੇ ਸਾਨੂੰ ਇੱਕ ਵੜਕ ਹੀ ਬਖਸ਼ੀ, ਇੱਕ ਅਣਖ ਨਾਲ ਜੂਣਾ ਬਖਸ਼ਿਆ। ਕਹਿੰਦੇ ਕਿਸੇ ਨੂੰ ਸ਼ੇਰ ਦੀ ਗਰਜ ਤੋਂ ਡਰ ਲੱਗਦਾ ਹੈ, ਕਿਸੇ ਨੂੰ ਸੱਪ ਦੀ ਲਕੀਰ ਤੋਂ ਡਰ ਲੱਗਦਾ ਹੈ, ਕਿਸੇ ਨੂੰ ਬੰਦੂਕ ਦੀ ਗੋਲੀ ਤੋਂ ਡਰ ਲੱਗਦਾ ਹੈ, ਕਿਸੇ ਨੂੰ ਤਿੱਖੀ ਸ਼ਮਸ਼ੀਰ ਤੋਂ ਡਰ ਲੱਗਦਾ ਹੈ। ਛੱਡ ਕੇ ਨਸ਼ੇ ਜੇ ਖਾਂਦਾ ਹੋਵੇ ਮੱਖਣ ਘਿਓ, ਪਲੇ ਹੋਏ ਤਕੜੇ ਸਰੀਰ ਤੋਂ ਡਰ ਲੱਗਦਾ ਹੈ। ਬਈ ਸੋਚ ਲਓ ਕਿਹੋ ਜਿਹਾ ਮਰਦ ਹੋਊਗਾ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ, ਅੱਜ ਤੱਕ ਦੀਆਂ ਸਰਕਾਰਾਂ ਨੂੰ ਜਿਹਦੀ ਤਸਵੀਰ ਤੋਂ ਡਰ ਲੱਗਦਾ ਹੈ। ਹਲੇ ਤੱਕ ਵੀ ਬਾਬਾ ਜਰਨੈਲ ਸਿੰਘ ਦੀਆਂ ਤਸਵੀਰਾਂ ਡਰਾਈ ਜਾਂਦੀਆਂ, ਆ ਵੋਟਾਂ ਵਿੱਚ ਡਰੀ ਜਾਂਦੇ ਵੀ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਵੇਖ ਕੇ ਕਿਤੇ ਸਾਡੀਆਂ ਸਰਕਾਰਾਂ ਜਿਹੜੀਆਂ ਉਹਨਾਂ ਦੀਆਂ ਵੋਟਾਂ ਨੂੰ ਫਰਕ ਨਾ ਪੈ ਜਾਏ। ਉਹਨਾਂ ਦੀ ਤਸਵੀਰ ਤੋਂ ਡਰੀ ਜਾਂਦੇ, ਕੰਬੀ ਜਾਂਦੇ ਹੈ। ਕਿਉਂ ਡਰਦੇ ਹੈ? ਕਿਉਂਕਿ ਅਣਖ ਦੀ ਗੱਲ ਕਰਨ ਵਾਲਾ, ਸੱਚ ਦੀ ਗੱਲ ਕਰਨ ਵਾਲਾ ਔਰ ਸੱਚ ਦੇ ਰਸਤੇ ਚੱਲਣ ਵਾਲਾ। ਬਾਜਾਂ ਵਾਲੇ ਬਾਪੂ ਨੇ ਖੰਡੇ ਦੀ ਧਾਰ 'ਚ ਜਦੋਂ ਖਾਲਸਾ ਸਜਾਇਆ ਨਾ, ਜਦੋਂ ਸਿਰ ਮੰਗੇ ਅਤੇ ਸਿਰ ਦੇਣ ਵਾਲਿਆਂ ਨੇ ਆਖਿਆ ਸੀ ਅਸੀਂ ਪੁੱਤਰ ਹਾਂ ਪਿਤਾ ਦਸ਼ਮੇਸ਼ ਜੀ ਦੇ, ਜ਼ੁਲਮ ਰਾਜ ਨੂੰ ਜੜ੍ਹਾਂ ਤੋਂ ਪੁੱਟ ਦਿਆਂਗੇ, ਮੁੜ ਕੇ ਕਰੂ ਨਾ ਕਿਸੇ ਨੂੰ ਤੰਗ ਕੋਈ, ਸੰਗੀ ਜ਼ਾਲਮਾਂ ਦੀ ਫੜ ਕੇ ਘੁੱਟ ਦਿਆਂਗੇ, ਪਲੇ ਹੋਏ ਜੋ ਚੂੜੀਆਂ ਖਾ ਖਾ ਕੇ ਅਸੀਂ ਉਹਨਾਂ ਦੇ ਚੂਰਮੇ ਕੁੱਟ ਦਿਆਂਗੇ, ਇਸ ਦੇਸ਼ 'ਚੋਂ ਦੇਸ਼ ਦੇ ਦੁਸ਼ਮਣਾਂ ਨੂੰ ਨਿੰਬੂ ਵਾਂਗ ਨਿਚੋੜ ਕੇ ਸੁੱਟ ਦਿਆਂਗੇ। ਅਤੇ ਜਿਹੜਾ ਕੋਈ ਧਰਮ ਦੇ ਖਿਲਾਫ ਬੋਲੇ, ਗੁਰਮਤ ਦੇ ਖਿਲਾਫ ਬੋਲੇ, ਗੁਰੂਆਂ ਦੇ ਖਿਲਾਫ ਬੋਲੇ, ਫਿਰ ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟਾ ਸੰਗ ਕਰੇ ਕੁਰਬਾਨ। ਫਿਰ ਗੁਰੂ ਦੀ ਨਿੰਦਾ ਗੁਰੂ ਦੇ ਸਿੱਖ ਤਾਂ ਨਹੀਂ ਸੁਣਿਆ ਕਰਦੇ, ਗੁਰੂ ਵਾਲ ਪਿਆਰ ਵਾਲੇ ਨਹੀਂ ਸੁਣਿਆ ਕਰਦੇ। ਇਹ ਗੁਰੂ ਦੀ ਨਿੰਦਾ ਕਰਨ ਲੱਗਾ,
ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਵੱਖ ਵੱਖ ਸਮੇਂ ਤੇ ਬਿਆਨ ਦਿੱਤੇ। ਉਹਨਾਂ ਆਖਿਆ ਭਾਈ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਸਾਡਾ ਗੁਰੂ ਤੇ ਕਹਿੰਦੇ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਤੋਂ ਮੰਦੇ। ਸਾਡੇ ਗੁਰੂ ਦਾ ਤੇ ਉਪਦੇਸ਼ ਹੈ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆਈ, ਜੋ ਪ੍ਰਭ ਕਿਨੋ ਸੋ ਭਲ ਮਾਨੇ ਸਮਤ ਸਾਧੂ ਤੇ ਪਾਈ। ਸਾਡਾ ਗੁਰੂ ਤੇ ਕਹਿੰਦਾ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਈਆਂ, ਕੋਈ ਅਲਾਏ, ਇੱਥੇ ਤੇ ਸਭੇ ਸਾਂਝੀ ਵਾਲ ਸਦਾਏ, ਤੂੰ ਕੋਈ ਨਾ ਦੱਸੈ ਬਹਿਰਾ ਜੀਓ। ਤੇ ਜੇਕਰ ਫਿਰ ਵੀ ਐਸੇ ਗੁਰੂਆਂ ਦੀ ਤੇ ਗੁਰੂਆਂ ਦੀ ਬਾਣੀ ਦੀ ਕੋਈ ਨਿੰਦਿਆ ਕਰੇ, ਫਿਰ ਇਹੋ ਜਿਹੇ ਬੰਦੇ ਦਾ ਮੂੰਹ ਭੰਨਣਾ ਤੇ ਜ਼ਰੂਰੀ ਹੁੰਦਾ ਹੈ। ਸੰਤਾਂ ਨੇ ਵਾਰ ਵਾਰ ਐਲਾਨ ਕੀਤਾ ਕਿ ਸਰਕਾਰਾਂ ਨੂੰ ਇਸ ਬੰਦੇ ਨੂੰ ਰੋਕੋ, ਇਹਦੀਆਂ ਕਾਲੀਆਂ ਕਰਤੂਤਾਂ ਤੋਂ ਰੋਕਿਆ ਜਾਵੇ, ਪਰ ਸਰਕਾਰਾਂ ਤੇ ਉਹਨੂੰ ਹੋਰ ਸ਼ਹਿ ਦੇ ਰਹੀਆਂ ਸੀ, ਉਹ ਤੇ ਪੰਜਾਬ ਦੀ ਧਰਤੀ ਦੇ ਉੱਤੇ ਅੱਗ ਲਾਉਣ ਦੇ ਵਾਸਤੇ ਇਹਨੂੰ ਹੋਰ ਭੜਕਾ ਰਹੀਆਂ ਸੀ, ਵਾਦੀ ਉੱਤੇ ਤੇਲ ਪਾ ਰਹੀਆਂ ਸੀ, ਇਹਨੂੰ ਪੈਸੇ ਦੇ ਕੇ ਇਹਦੀ ਮਾਇਆ ਇੱਕ ਮਦਦ ਕੀਤੀ ਜਾਂਦੀ, ਤੇ ਇਹ ਗੁਰਬਚਨਾ ਭੂਏ ਚੜ੍ਹਦਾ ਚੜ੍ਹਦਾ ਇੱਥੋਂ ਤੱਕ ਭੂਏ ਚੜ ਗਿਆ ਕਿ ਇਹਨੇ ਐਲਾਨ ਕਰ ਦਿੱਤਾ ਮੈਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਵਿਸਾਖੀ ਵਾਲੇ ਦਿਨ ਵੱਡਾ ਇਕੱਠ ਕਰਾਂਗਾ। ਕਹਿੰਦਾ ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਸਾਜੇ ਸੀ, ਮੈਂ ਸੱਤ ਸਤਾਰੇ ਬਣਾਵਾਂਗਾ। ਗੁਰੂਆਂ ਦਾ ਮੁਕਾਬਲਾ ਕਰਨ ਦੀ ਗੱਲ ਚੱਲੀ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਨੇ ਵਾਰ ਵਾਰ ਚੇਤਾਵਨੀਆਂ ਦਿੱਤੀਆਂ, ਕਹਿੰਦੇ ਸਰਕਾਰਾਂ ਰੋਕ ਲੈਣ, ਜੇ ਨਾ ਰੋਕਿਆ ਤਾਂ ਸਾਨੂੰ ਰੋਕਣਾ ਹੁੰਦਾ। ਜਦੋਂ ਨਾ ਆਖਿਰਕਾਰ ਇਹਨੂੰ ਕਿਸੇ ਸਰਕਾਰ ਨੇ ਨੱਥ ਪਾਈ, ਚਾਹੇ ਕੋਈ ਪੰਥਕ ਸਰਕਾਰ ਸੀ ਜਾਂ ਦੂਸਰੇ ਸੀ, ਜਦੋਂ ਨਾ ਕਿਸੇ ਨੇ ਰੋਕਿਆ ਤੇ ਫਿਰ ਆਖਿਰਕਾਰ ਇੱਕ ਸ਼ਾਂਤਮਈ ਮੁਜ਼ਾਹਰਾ ਸਿੱਖ ਕੌਮ ਦੇ ਵੱਲੋਂ ਇਹਨਾਂ ਦੇ ਖਿਲਾਫ ਕੀਤਾ ਗਿਆ, ਜਿੱਥੇ ਉਹਦੇ ਗੁੰਡਿਆਂ ਨੇ ਗੋਲੀਆਂ ਚਲਾ ਕੇ 13 ਸਿਆ ਵਿਸਾਖੀ ਵਾਲੇ ਦਿਨ 1978 ਦੀ ਵਿਸਾਖੀ ਨੂੰ ਸ਼ਹੀਦ ਕਰ ਦਿੱਤੇ। ਉਹਨਾਂ ਸ਼ਹੀਦਾਂ ਦੀਆਂ ਲਾਸ਼ਾਂ ਵੱਲ ਨੂੰ ਵੇਖ ਕੇ, ਉਹਨਾਂ ਦੇ ਡੁੱਲੇ ਖੂਨ ਵੱਲ ਨੂੰ ਵੇਖ ਕੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਦਾ ਰੋਹ ਭੜਕ ਉੱਠਿਆ, ਉਹਨਾਂ ਦੇ ਦੌਰੇ ਫੜਕਣ ਲੱਗੇ, ਉਹਨਾਂ ਦੇ ਸਰੀਰ ਦਾ ਸਾਰਾ ਲਹੂ ਚਿਹਰੇ ਉੱਤੇ ਇਕੱਤਰ ਹੋ ਗਿਆ। ਉਹਨਾਂ ਨੇ ਇੱਕਦਮ ਸਿੱਖ ਕੌਮ ਨੂੰ ਤੇ ਕੌਮੀ ਯੋਧੇ ਪਰਵਾਨਿਆਂ ਨੂੰ ਇੱਕ ਵੰਡਾਰ ਪਾਉਂਦਿਆਂ ਹੋਇਆ ਨਵਾਂ ਐਲਾਨ ਇਹਨਾਂ ਪਾਪੀਆਂ ਨੂੰ ਸੁਣਨ ਦੇ ਵਾਸਤੇ ਅਸੀਂ ਕਰ ਰਹੇ ਹਾਂ। Thank you.
ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਉਹਨਾਂ ਨੇ ਸਰਕਾਰਾਂ ਨੂੰ ਵਾਰ ਵਾਰ ਚਿੱਠੀਆਂ ਲਿਖੀਆਂ ਇਹਨੂੰ ਰੋਕਿਆ ਜਾਵੇ, ਇਸ ਬੰਦੇ ਨੂੰ, ਇਹ ਜੋ ਗੁਰੂਆਂ ਦੇ ਖਿਲਾਫ਼ ਬੋਲਦਾ ਉਹਦੇ ਤੋਂ ਰੋਕੋ, ਪਰ ਸਰਕਾਰਾਂ ਨੂੰ ਸ਼ਹਿ ਦਿੰਦੀਆਂ ਰਹੀਆਂ ਅਤੇ ਆਖਿਰਕਾਰ ਉਹਨੇ ਦਮਦਮੀ ਟਕਸਾਲ ਅਤੇ ਅਖੰਡ ਕੀਰਤਨੀ ਜੱਥੇ ਦੇ ਸ਼ਾਂਤਮਈ ਪ੍ਰਦਰਸ਼ਨ ਕਰਦੇ 13 ਸਿੰਘ ਜਦੋਂ ਉਹਦੇ ਗੁੰਡਿਆਂ ਦੁਆਰਾ ਸ਼ਹੀਦ ਕਰ ਦਿੱਤੇ ਗਏ ਅਤੇ ਸੰਤਾਂ ਦਾ ਰੋਹ ਭੜਕ ਉੱਠਿਆ। ਕਹਿੰਦੇ ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇ ਤੱਕ ਸਿਖਾਏ, ਜੇ ਅਣਖ ਗਵਾ ਕੇ ਜੀਵਿਆ ਕੋਈ ਜੀਵਿਆ ਨਹੀਂ ਹੁੰਦਾ। ਅਤੇ ਜਿਹੜੇ ਬੰਦੇ ਸਮਝਦਾਰ ਹੁੰਦੇ ਨੇ ਉਹ ਤਾਂ ਸਮਝ ਜਾਂਦੇ ਆ, ਜਿਹੜੀ ਦਾਲ ਹੈ ਦਾਲ ਉਹ ਤਾਂ ਰੱਜ ਜਾਂਦੀ ਆ ਦੋ ਚਾਰ ਕੁੱਕਰ ਦੀਆਂ ਸੀਟੀਆਂ ਮਰਾਇਆ ਹੀ, ਅਤੇ ਜੇ ਵਿੱਚ ਕਿਤੇ ਕੋਕੜੂ ਆ ਜਾਏ ਭਾਵਾਂ ਮਹੀਨਾ ਭਰ ਸੀਟੀਆਂ ਮਰਾਈ ਜਾਓ ਕੂਕੜ ਪਾਟ ਜੂ ਕੋਕੜੂ ਨਹੀਂ ਰੱਜਦਾ ਹੁੰਦਾ। ਇਸੇ ਤਰ੍ਹਾਂ ਬੇਈਮਾਨ ਬੰਦੇ ਵੀ ਜਿਹੜੇ ਉਹ ਸਮਝਦੇ ਨਹੀਂ, ਉਹ ਨਾ ਕਿਸੇ ਚੇਤਾਵਨੀ ਨੂੰ ਸਮਝਦੇ ਹੈ ਨਾ ਕਿਸੇ ਕਹੀ ਹੋਈ ਗੱਲ ਨੂੰ ਸਮਝਦੇ ਹੈ। ਕਹਿੰਦੇ ਆ ਕੋਕੜੂ ਰਿੱਝਦੇ ਨਹੀਂ, ਪੱਥਰ ਭਿੱਜਦੇ ਨਹੀਂ, ਦੁਸ਼ਮਣ ਭਿੱਜਦੇ ਨਹੀਂ, ਅਤੇ ਦੁਸ਼ਮਣ ਧਿਜਿਆ ਨਾ, ਉਹਨੇ ਗੋਲੀਆਂ ਮਾਰ ਕੇ 13 ਸਿੰਘ ਸ਼ਹੀਦ ਕਰ ਦਿੱਤੇ। ਇਹਨਾਂ ਸ਼ਹੀਦਾਂ ਦੀਆਂ ਲਾਸ਼ਾਂ ਵੇਖ ਕੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਨੂੰ ਰੋਹ ਚੜ ਗਿਆ। ਵਿਦਵਾਨ ਕਹਿੰਦਾ ਦਮ ਦਿੱਤੇ ਆ ਬਾਜ ਨਾਲ ਦਮ ਮਿਲਦੇ, ਢੋਣੇ ਦਮਾਂ ਦੇ ਬਾਜ ਨਾਲ ਢੋਏ ਜਾਂਦੇ, ਬਾਜ ਖੁਸ਼ੀ ਦੇ ਹੱਸਿਆ ਨਹੀਂ ਜਾਂਦਾ, ਰੋਣੇ ਦਮਾਂ ਦੇ ਬਾਜ ਨਾਲ ਰੋਏ ਜਾਂਦੇ, ਦਰਦਾਂ ਬਾਜ ਨਾਲ ਸੀਨੇ ਵਿੱਚ ਛੇਕ ਪੈਂਦੇ, ਛੇਕਾਂ ਬਾਜ ਨਾਲ ਮੋਤੀ ਪਰੋਏ ਜਾਂਦੇ, ਸ਼ਰਫ ਦਾਗ ਗੁਲਾਮੀ ਦੇ ਦੇਸ਼ ਉੱਤੋਂ ਅਣਖੀ ਖੂਨ ਦੇ ਬਾਜ ਨਾਲ ਧੋਏ ਜਾਂਦੇ। ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਨੇ ਹੁਣ ਯੋਧਿਆਂ ਨੂੰ ਇਕੱਤਰ ਕੀਤਾ ਹੈ, ਉਹਨਾਂ ਨੇ ਇੱਕ ਰੋਹ ਭਰੀ ਵੰਗਾਰ ਪਾਉਣੀ ਸ਼ੁਰੂ ਕੀਤੀ। ਕਹਿਣ ਲੱਗੇ ਸੂਰਮਿਓ, ਅਸੀਂ ਸਰਕਾਰਾਂ ਨੂੰ ਵੀ ਕਹਿ ਕੇ ਵੇਖ ਲਿਆ, ਸਭ ਕੁਝ ਕਰਕੇ ਵੇਖ ਲਿਆ ਅਤੇ ਉਲਟਾ ਮਿਲਿਆ ਕੀ,
ਗੋਲੀਆਂ, ਮਿਲ ਗਿਆ ਕੀ ਸਾਡੇ ਸ਼ਹੀਦਾਂ ਦੀਆਂ ਲਾਸ਼ਾਂ, ਮਿਲ ਗਿਆ ਕੀ ਸਾਡੇ ਯੋਧਿਆਂ ਦੀਆਂ ਛਾਤੀਆਂ ਵਿੱਚ ਗੋਲੀਆਂ ਨਾਲ ਵਿੰਨ ਦਿੱਤੀਆਂ ਗਈਆਂ ਅਤੇ ਖੂਨ ਨਾਲ ਧਰਤੀ ਰੰਗ ਦਿੱਤੀ ਹੈ। ਉੱਤੋਂ ਸਰਕਾਰਾਂ ਸਾਥ ਦਿੰਦੀਆਂ, ਉਹਨਾਂ ਨੇ ਗੁਰਬਚਨੇ ਨਰਕਧਾਰੀ ਨੂੰ ਪੰਜਾਬ 'ਚੋਂ ਸੁਰੱਖਿਅਤ ਬਾਹਰ ਕੱਢ ਦਿੱਤਾ, ਇਹਦਾ ਕੇਸ ਵੀ ਚੱਕ ਕੇ ਹਰਿਆਣੇ ਦੇ ਵਿੱਚ ਲੈ ਗਿਆ ਪੰਜਾਬ ਦੀ ਬਜਾਏ, ਅਤੇ ਉੱਥੇ ਜਾ ਕੇ ਇਹਨੂੰ ਬਾਇਜ਼ਤ ਬਰੀ ਕਰ ਦਿੱਤਾ ਗਿਆ। ਇਹਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਮੁਕੱਦਮਾ ਜਿਹੜਾ ਉਹ ਚੱਲਿਆ, ਉਹਨੂੰ ਰੋਕ ਦਿੱਤਾ ਗਿਆ ਔਰ ਇਹਨੂੰ ਬਿਲਕੁਲ ਇਹ ਨਿਰਦੋਸ਼ ਕਰਾਰ ਦੇ ਦਿੱਤਾ ਅਤੇ ਸਿੱਖਾਂ ਨੂੰ ਦੋਸ਼ੀ ਕਰਨਾ ਦਿੱਤਾ ਗਿਆ। ਸੰਤ ਕਹਿੰਦੇ ਸੀ, ਕਹਿੰਦੇ ਸਰਕਾਰ ਸਾਨੂੰ ਪਤਾ ਹੈ ਇਹ ਠੀਕ ਨਾ, ਤੁਸੀਂ ਮੁੜ ਕੇ ਵੀ ਸਾਡੇ ਸਿਰ ਹੀ ਭੁੰਨਣਾ ਹੈ, ਕਰ ਕਤਰ ਕੇ ਸਾਡੇ ਜੁੰਮੇ ਲਾ ਕੇ ਆਪ ਬਾਕੀ ਦੇਸ਼ ਦੀਆਂ ਵੋਟਾਂ ਕਰਾਉਣੀਆਂ। ਉਹਨਾਂ ਸੰਤਾਂ ਨੇ ਹੁਣ ਯੋਧਿਆਂ ਨੂੰ ਆਖਿਆ, ਕਹਿਣ ਲੱਗੇ ਸੂਰਮਿਓ ਜਦੋਂ ਅਣਖ ਉੱਤੇ ਆ ਜਾਏ ਗੱਲ, ਜਦੋਂ ਸਿਰ ਦੇ ਉੱਤੇ ਗੱਲ ਆ ਜਾਏ, ਫਿਰ ਕੌਮਾਂ ਦੀ ਡਿੱਗੀ ਹੋਈ ਪੱਗ ਕੌਮੀ ਪ੍ਰਵਾਨੇ ਸਿਰਾਂ ਦੇ ਉੱਤੇ ਰੱਖਿਆ ਕਰਦੇ ਹੈ। ਯੋਧਿਆਂ ਹੁਣ ਕੁਰਬਾਨੀ ਆਪ ਕਰਨੀ ਪਵੇਗੀ। ਕਹਿੰਦੇ ਨੇ ਜਿਸ ਮਕਾਨ ਦੀ ਨੀਂਹ ਕਮਜ਼ੋਰ ਹੋਵੇ ਉਹ ਘੜੀ ਵੀ ਨਹੀਂ ਤੇ ਪੱਲ ਵੀ ਨਹੀਂ, ਬੂਟੇ ਦੀ ਜੜਦਾ ਉਹਦੇ ਪੱਤੇ ਵੀ ਨਹੀਂ ਤੇ ਫਲ ਵੀ ਨਹੀਂ, ਜਿਹੜੀ ਗਊ ਹੈ ਸ਼ੇਰ ਦੇ ਰਹਿ ਪਵੇ ਉਹਦਾ ਮਾਸ ਵੀ ਨਹੀਂ ਤੇ ਖਲ ਵੀ ਨਹੀਂ, ਜਿਹੜੀ ਕੌਮ ਦੇ ਹੱਡਾਂ 'ਚ ਗਈ ਗੈਰਤ ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਯੋਧਿਓ ਹੁਣ ਗੈਰਤ ਦੇ ਅਗਲੇ ਮਰ ਮਿਟਣ ਵਾਸਤੇ ਤਿਆਰ ਵਰ ਤਿਆਰ ਹੋ ਜਾ। ਕੌਡੀ ਜਿੰਨਾ ਨਾ ਬੰਦੇ ਦਾ ਮੁੱਲ ਪੈਂਦਾ, ਜੇਕਰ ਜ਼ੁਲਮ ਨੂੰ ਵੇਖ ਕੇ ਡਰ ਜਾਵੇ, ਚੁੱਪ ਕਰਕੇ ਕਦੋਂ ਕੋਈ ਬਹਿ ਸਕਦਾ, ਅੱਖਾਂ ਸਾਹਮਣੇ ਲੁੱਟਿਆ ਘਰ ਜਾਵੇ, ਕਿਸੇ ਹੱਦ ਤੱਕ ਸ਼ਾਂਤ ਨਹੀਂ ਲੈ ਕੇ ਬੰਦਾ ਹੱਸ ਕੇ ਦੁੱਖੜੇ ਜਲ ਜਾਵੇ, ਇਹ ਪਰ ਹੱਦ ਤੋਂ ਵੀ ਜੇਕਰ ਵੱਧ ਹੋ ਜਾਏ, ਕੁਝ ਕਰ ਜਾਵੇ ਜਾਂ ਫਿਰ ਮਰ ਜਾਵੇ। ਸੰਤਾਂ ਆਖਿਆ ਹੁਣ ਜ਼ਾਲਮ ਨੇ ਜ਼ੁਲਮ ਦੀ ਅਖੀਰ ਕਰ ਦਿੱਤੀ ਹੈ, ਸਿੰਘ ਸ਼ਹੀਦ ਕਰ ਦਿੱਤੇ ਨੇ, ਹੁਣ ਯੋਧੇ ਤੂਫਾਨ ਬਣ ਕੇ ਤੁਹਾਨੂੰ ਆਪ ਅੱਗੇ ਆਉਣਾ ਪਵੇਗਾ। ਹਾਂ ਸਾਲ ਪੱਖਾ।
ਨਾਨਕ ਮਹਿਰ ਬਣਾ ਪਿੰਡਾਂ ਵਾਲੇ ਸੰਤ ਆਖਦੇ ਜਾਂਦੇ ਤੁਸੀਂ ਤੂਫਾਨ ਬਣਾ ਕਹਿਣ ਲੱਗੇ ਯੋਧਿਓ ਜਦੋਂ ਸਰਕਾਰਾਂ ਨਿਆਂ ਨਾ ਦੇਣ ਤੇ ਫਿਰ ਖਾਲਸਾ ਆਪ ਨਿਆਂ ਕਰਨ ਜਾਣਦਾ ਹੈ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਆਖਿਆ ਤੰਦ ਆਮਦ ਬਾ ਜੰਦ ਆਮਦ, ਇਹ ਸ਼੍ਰੀ ਸਾਹਿਬ ਇਹ ਹਥਿਆਰ ਸਤਿਗੁਰਾਂ ਇਸੇ ਵਾਸਤੇ ਬਖਸ਼ਿਸ਼ ਕੀਤੇ ਹੈ। ਮਹਾਰਾਜ ਨੇ ਆਖਿਆ ਸੀ ਕਹਿੰਦੇ ਸਿੱਖ ਕੌਮ ਸ਼ਾਂਤਮਈ ਕੌਮ ਹੈ, ਇੱਕ ਹੱਦ ਤੱਕ ਸ਼ਾਂਤਮਈ ਆ, ਪਰ ਜੇ ਦੁਸ਼ਮਣ ਸਿਰ ਤੇ ਚੜ ਜਾਏ ਫਿਰ ਦੁਸ਼ਮਣ ਨੂੰ ਲਾਉਣਾ ਵੀ ਜਾਣਦੀ ਹੈ। ਇੱਕ ਹੱਦ ਤੱਕ ਅਸੀਂ ਸ਼ਾਂਤਮਈ ਹਾਂ ਤੇ ਸਤਿਗੁਰਾਂ ਦਾ ਹੁਕਮ ਹੈ ਚੂ ਕਰ ਅਜ਼ਮ ਹੀਲ ਤੇ ਦਰ ਗੁਜਸ਼ਤ ਹਲਾਲ ਅਸਤ ਮੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਸਾਰੇ ਹੀ ਲੇ ਵਸੀਲਿਆਂ ਤੋਂ ਗੱਲ ਪਾਰ ਹੋ ਜਾਏ, ਜਦੋਂ ਸਰਕਾਰਾਂ ਵੀ ਸਾਥ ਨਾ ਦੇਣ, ਜਦੋਂ ਜ਼ੁਲਮੀ ਬੰਦਾ ਜ਼ੁਲਮ ਕਰਕੇ ਫਿਰ ਆ ਕੇ ਸਿੱਖਾਂ ਨੂੰ ਦੰਦ ਚੜਾਉਂਦਾ ਫਿਰੇ। ਅਮੀਰ ਦੀਪ ਸਿੱਧੂ ਕਹਿੰਦਾ ਸੀ ਨਾ, ਉਹ ਕਹਿੰਦਾ ਸਾਨੂੰ ਇਹ ਗੱਲ ਨਹੀਂ ਕਿ ਇੰਨੀਆਂ ਕੁਰਬਾਨੀਆਂ ਅਸੀਂ ਭਾਰਤ ਵਾਸਤੇ ਕੀਤੀਆਂ ਤੇ ਫਿਰ ਵੀ ਸਾਨੂੰ ਸਾਡੇ ਹੱਕ ਨਹੀਂ ਮਿਲੇ, ਉਹਦੇ ਵਾਸਤੇ ਨਹੀਂ ਅਸੀਂ ਕੋਈ ਗੱਲ ਕਰਦੇ। ਪਰ ਉਹ ਕਹਿੰਦਾ ਜਦੋਂ ਇਹ ਸਾਡੀਆਂ ਉਹਨਾਂ ਕੁਰਬਾਨੀਆਂ ਨੂੰ ਭੁਲਾ ਕੇ ਸਾਨੂੰ ਫਿਰ ਅੱਤਵਾਦੀ ਵੱਖਵਾਦੀ ਗਦਾਰ ਦੇ ਠੱਪੇ ਲਾਉਂਦੇ ਹੈ ਫਿਰ ਦੁੱਖ ਲੱਗਦਾ। ਤੇ ਦੀਪ ਸਿੱਧੂ ਦੇ ਬੋਲ ਸਨ, ਉਹ ਕਹਿੰਦਾ ਬਿੱਲੀ ਸਾਰਾ ਦੁੱਧ ਪੀ ਜਾ ਦੁੱਖ ਨਹੀਂ ਲੱਗਦਾ, ਪਰ ਜਦੋਂ ਬਨੇਰੇ ਉੱਤੇ ਬਹਿ ਕੇ ਮੁੱਛਾਂ ਸਵਾਰਦੀ ਹੈ ਨਾ ਤੇ ਫਿਰ ਕਹਿੰਦਾ ਫਿਰ ਤੇ ਕਚੀਚੀ ਇੱਕ ਵਾਰੀ ਆਉਂਦੀ ਹੈ ਵੀ ਇਹਦੀਆਂ ਮੁੱਛਾਂ ਪਾਟੀ ਦਿੱਤੀਆਂ ਜਾਣ। ਫਿਰ ਜਿਹੜਾ ਕੋਈ ਕੌਮ ਨੂੰ ਵਾਰ ਵਾਰ ਆ ਕੇ ਵੰਗਾਰੇ ਫਿਰ ਉਹਦਾ ਟਾਕਰਾ ਕਰਨ ਵਾਸਤੇ ਸੂਰਮੇ ਤਿਆਰ ਬਰ ਤਿਆਰੀ ਹੋਇਆ ਕਰਦੇ ਹੈ। ਸੰਤ ਬਾਬਾ ਜਰਨੈਲ ਸਿੰਘ ਨੇ ਆਖਿਆ ਯੋਧਿਓ ਹੁਣ ਤੁਹਾਡੇ ਵਿੱਚੋਂ ਕਿਸੇ ਨੂੰ ਉਸ ਪਾਪੀ ਨੂੰ ਸੋਧਾ ਲਾਉਣਾ ਪਵੇਗਾ ਕਿਉਂਕਿ ਸਰਕਾਰਾਂ ਤੇ ਉਹਨੂੰ ਬਾ ਇੱਜ਼ਤ ਬਰੀ ਕਰ ਰਹੀਆਂ ਹੈ ਤੇ ਜਿਹੜੇ ਸੂਰਮੇ ਹੁੰਦੇ ਨੇ ਨਾ ਵਿੱਚੋਂ ਹੀ ਤਿਆਰ ਹੋ ਜਾਂਦੇ ਹੈ। ਬੰਦਾ ਕੋਈ ਕਿੰਨਾ ਵੀ ਕੁਕਰਮ ਕਰਨ ਵਾਲਾ ਹੋਵੇ ਉਹ ਸੋਚਦਾ ਹੋਵੇ ਮੈਨੂੰ ਸਰਕਾਰਾਂ ਦੀ ਸ਼ਹਿ ਹੈ। ਆ ਹੁਣ ਉੱਤਰਾਖੰਡ ਦੀ ਧਰਤੀ ਤੇ ਨਾਨਕ ਮੱਤਾ ਸਾਹਿਬ ਵਿਖੇ ਉੱਥੇ ਉਹ ਤਰਸੇਮਾ ਸਾਧ ਉਹ ਵੀ ਗੁਰੂ ਦੀ ਬੇਅਦਬੀ ਕਰਕੇ ਤੇ ਸਿੱਖਾਂ ਨੂੰ ਵੰਗਾਰ ਕੇ ਮਾੜੇ ਕੰਮ ਕਰਕੇ ਪੁੱਠੇ ਪਾਸੇ ਚੱਲਦਾ ਸੀ ਤੇ ਸੂਰਮਿਆਂ ਨੇ ਅੱਜ ਦੇ ਜ਼ਮਾਨੇ ਵਿੱਚ ਵੀ ਉਹਨੂੰ ਸੋਧ ਦਿੱਤਾ ਸੀ। ਉਹਦਾ ਕੋਈ ਨਾ ਕੋਈ ਸੋਧਣ ਵਾਲਾ ਉੱਠੀ ਜਾਂਦਾ, ਉਹ ਫਿਰ ਉਹਦੇ ਮੌਤ ਦੀ ਸਿਰੋਂ ਪਰਵਾਹ ਕਰਦੇ ਆ। ਕਈ ਕਹਿ ਦਿੰਦੇ ਜੀ ਉਹ ਸੂਰਮਾ ਵੀ ਸ਼ਹੀਦ ਹੋ ਗਿਆ, ਇੱਦਾਂ ਤੇ ਸ਼ਹੀਦ ਹੋ ਗਿਆ, ਮਰ ਤੇ ਸਭ ਨੇ ਜਾਣਾ, ਪਰ ਜਿਹੜਾ ਕੋਈ ਅਣਖ ਬਦਲੇ ਇੱਜ਼ਤ ਬਦਲੇ ਮਰਨਾ ਨਾ ਧਰਮ ਦਾ ਮਰਨਾ ਮਰਦਾਂ ਦਾ ਮਰਨਾ ਉਹ
ਦੁਨੀਆਂ ਵਿੱਚ ਰਹਿੰਦੀ ਦੁਨੀਆਂ 'ਚ ਆਪਣਾ ਨਾਮ ਲਿਖਾਜਿਆ ਕਰਦੇ ਹੈ ਯੋਧਿਆਂ ਦੀ। ਇਸ 'ਤੇ ਇਸੇ ਤਰ੍ਹਾਂ ਹੀ ਹੋਇਆ ਕਿ ਸੂਰਮਿਆਂ ਦੀਆਂ ਲਾਸ਼ਾਂ ਉਹ 'ਤੇ ਇਸੇ ਤਰ੍ਹਾਂ ਪਈਆਂ ਰਹਿੰਦੀਆਂ, ਕਿਤੇ ਬਾਜਾਂ ਵਾਲੇ ਬਾਪੂ ਦੇ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ ਉਹਨਾਂ ਦੀਆਂ ਲਾਸ਼ਾਂ ਵੀ 'ਤੇ ਉੱਥੇ ਹੀ ਪਈਆਂ ਰਹੀਆਂ ਸੀ ਨਾ, ਉਹ ਵੀ ਉਹ ਮੈਦਾਨੇ ਜੰਗ ਦੇ ਵਿੱਚ ਹੀ ਸਨ। ਅਤੇ ਹਜ਼ੂਰ ਨੇ ਵੀ ਕਹਿ ਦਿੱਤਾ ਸੀ, ਕਹਿੰਦੇ ਯੋਧਿਓ ਮੇਰੇ ਲਈ ਤਾਂ ਸਾਰੇ ਇੱਕੋ ਜਿਹਾ, ਤੁਸੀਂ ਸਾਰੇ ਮੇਰੇ ਪੁੱਤ ਹੋ। ਕਿਸੇ ਨੇ ਆਖਿਆ ਸੀ, ਕਹਿੰਦੇ ਮਾਏ ਮੇਰਿਆਂ ਸਵਾਸਾਂ ਦਾ ਅੰਤ ਹੋਣਾ, ਕਿਸੇ ਨਹਿਰ ਜਾਂ ਕਿਸੇ ਦਰਿਆ ਦਾ ਪੁਲ, ਮੈਂ ਮੇਰੀਏ ਕੀ ਮੁਕਾਬਲਾ ਸੀ, 70 ਬੋਗ ਤੇ ਕੱਲਾ ਸਰੋਂ ਦਾ ਫੁੱਲ। ਪੈਸੇ ਸੂਰਮੇ ਜਿਹੜੇ ਨੇ ਉਹ ਪ੍ਰਮਾਣ ਹੋ ਜਾ ਕਰਦੇ, ਲੇਕਿਨ ਕੌਮ ਦੀ ਲੱਥੀ ਹੋਈ ਪੱਗ ਸਿਰ ਦੇ ਉੱਤੇ ਟਿਕਾ ਕੇ ਜਾਇਆ ਕਰਦੇ ਆ, ਪਰ ਕੌਮ ਵਾਸਤੇ ਕੁਰਬਾਨੀ ਕਰਕੇ ਜਾਇਆ ਕਰਦੇ ਆ। ਪੈਸੇ ਯੋਧੇ ਐਸੇ ਸੂਰਬੀਰ, ਉਹਨਾਂ ਨੂੰ ਕੋਈ ਮੱਤਾਂ ਦੇਵੇ, ਕੋਈ ਕਵੇ ਭੌਰੇ ਨੂੰ, ਕੋਈ ਭੌਰਿਆ ਮੁੜਿਆ ਫੁੱਲ ਦੀਆਂ ਪੱਤੀਆਂ ਬੰਦ ਹੋ ਜਾਣੀਆਂ, ਤੇਰੀ ਦਮ ਘੁੱਟ ਕੇ ਮੌਤ ਹੋ ਜਾਏਗੀ, ਭੌਰਾ ਨਹੀਂ ਮੁੜ ਸਕਦਾ, ਕੋਈ ਟਿੱਡੀ ਭਾਵਾਂ ਮੁੜਿਆ ਵੇ, ਕੋਈ ਕਹੇ ਪਤੰਗੇ ਨੂੰ ਸ਼ਮਾ ਵੇਖ ਕੇ ਵਾਪਸ ਆ ਜਾ, ਪਤੰਗਾ ਨਹੀਂ ਮੁੜ ਸਕਦਾ, ਕੋਈ ਟਿੱਡੀ ਭਵਾਕੜ ਭਾਵਾਂ ਮੁੜਿਆ ਵੇ। ਕਹਿੰਦੇ ਕਿਸੇ ਆਖਿਆ ਭੌਰੇ ਨੂੰ ਬਾਜ ਆ ਜਾ, ਪਰ ਫੁੱਲ ਵੇਖਣੇ ਬਾਗ ਵਿੱਚ ਜਾਇਆ ਨਾ ਕਰ, ਕੀ ਲੈਣਾ ਪਰਵਾਨਿਆ ਲਾਟ ਕੋਲੋਂ, ਐਵੇਂ ਆਪਣਾ ਆਪ ਚਲਾਇਆ ਨਾ ਕਰ, ਕਿਹੜੀ ਗੱਲ ਤੋਂ ਫਿਰ ਚਕੋਰ ਭੁੱਲਿਆ, ਨਿਰੀ ਚਮਕੇ ਅੱਖਾਂ ਨੂੰ ਲਾਇਆ ਨਾ ਕਰ, ਮਰੇਗੀ ਕਮਲੀਏ ਸੋਹਣੀਏ ਨੀ, ਪੈਰ ਵਿੱਚ ਚੜ੍ਹਾ ਦੇ ਪਾਇਆ ਨਾ ਕਰ। ਇਹ ਪਰੇ ਸਭ ਕਿਸ ਤਰ੍ਹਾਂ ਬਾਜ ਆਵਣ, ਸੰਗਲ ਜੰਦਰੇ ਪ੍ਰੇਮ ਦੇ ਚੜੇ ਹੋਏ ਨੇ, ਜਿਹੜੇ ਦੇਸ਼ ਆਜ਼ਾਦੀ ਦੇ ਹੈ ਨੇ ਆਸ਼ਕ, ਸੀਸ ਰੱਖ ਕੇ ਤਲੀ ਤੇ ਖੜੇ ਹੋਏ ਨੇ, ਜਿਹਨਾਂ ਮੌਤ ਵਿੱਚੋਂ ਜ਼ਿੰਦਗੀ ਮਾਣੀ ਹੋਵੇ, ਜਿਹਨਾਂ ਸਿੱਖਿਆ ਇਹ ਲਈ ਹੋਵੇ, ਜਾਂ ਤਾਂ ਪ੍ਰੇਮ ਖੇਲਣ ਕਾ ਚਾਹੋ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਨੀਜਾ ਸਰਦੀਜਾ ਕਾਣ ਦਾ ਕੀਜਾ। ਅਤੇ ਜਿਹਨਾਂ ਸਿੱਖਿਆ ਹੋਵੇ ਕਿ ਜਿਹੜੀ ਮੌਤ ਨੇ ਅੰਤ ਜ਼ਰੂਰ ਆਉਣਾ, ਉਸ ਮੌਤ ਦਾ ਕੀ ਹੈ, ਡਰ ਸਾਨੂੰ ਨਕਲੀ ਘਰ ਨੂੰ ਛੱਡ ਕੇ ਅੰਤ ਇੱਕ ਦਿਨ ਜਾਣਾ ਪਊਗਾ, ਅਸਲੀ ਘਰ ਸਾਨੂੰ ਇਸ ਮੌਤ ਦੇ ਭੈ ਤੋਂ ਮੁਕਤ ਕਰਦਾ, ਇਹ ਬਾਬੇ ਨਾਨਕ ਦਾ ਸੱਚਾ ਡਰ ਸਾਨੂੰ, ਰਾਖੀ ਅਣਖ ਦੀ ਚਰਨ ਹੁਣ ਪਊ ਕਰਨੀ, ਲੜ ਲੜ ਸਾਨੂੰ ਮਰ ਮਰ ਸਾਨੂੰ। ਕਹਿੰਦੇ ਮੌਤ ਜ਼ਿੰਦਗੀ ਦਾ ਕੀ ਸਵਾਲ ਹੈ, ਉੱਥੇ ਜਿੱਥੇ ਨਸ਼ੇ ਸ਼ਹਾਦਤ ਦੇ ਚੜੇ ਹੋਵਣ, ਉਹਨਾਂ ਜੱਗ ਨਾਲ ਵੰਡ ਵਿਹਾਰ ਕਰਦਾ, ਜਿਹਨਾਂ ਨਾਗ ਪ੍ਰੇਮ ਦੇ ਲੜੇ ਹੋਵਣ, ਨਸ ਜਾਵਣ ਉਹ ਕਿੱਧਰ ਤਲਵਾਰ ਹੇਠੋਂ, ਜਿਹੜੇ ਪ੍ਰੇਮ ਗੜਾਂ ਵਿੱਚ ਖੜੇ ਹੋਵਣ, ਉਹ ਪਾਣਾ ਬੰਨ ਪਿਆਰੇ ਦੇ ਦਰ ਉੱਤੇ ਤੇ ਧੌਣਾ ਉਹ ਝੁਕਾਈ ਕੇ ਖੜੇ ਹੋਵਣ, ਉਹ ਅੱਗੋਂ ਪਾਰਖ ਵੀ ਕਿਹੜੀ ਘੱਟ ਕਰਦੇ, ਵੇਖਣ ਆਸ਼ਕਾਂ ਤਾਂ ਹੀ ਅਜਮਾਈ ਕੇਤੇ, ਪਿੱਛੋਂ ਦੇਣ ਖਿਤਾਬ ਪਿਆਰਿਆਂ ਦਾ, ਪਹਿਲਾਂ ਤੇਗ ਦੀ ਧਾਰ ਲੰਘਾਏ ਕੇਤੇ, ਤੇ ਤੇਗ ਦੀ ਧਾਰ ਵਿੱਚੋਂ ਜਨਮੇ ਹੋਏ ਦੋ ਸੂਰਮੇ, ਇੱਕ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਖਾਲਸਾ, ਬਾਬਾ ਉਹਨਾਂ ਦੀ ਲੰਬੀ ਉਮਰ ਖਰੇ, ਉਹ ਯੋਧਾ ਨਿਤਰਿਆ, ਤੇ ਦੂਸਰਾ ਉਹਨਾਂ ਦੇ ਨਾਲ ਨਿਤਰਿਆ ਭਾਈ ਕਾਬਲ ਸਿੰਘ, ਵਟਾ ਕੇ ਭੇਸ ਪਹੁੰਚ ਗਿਆ ਇਸ ਪਾਪੀ ਦੀ ਕੋਠੀ ਦੇ ਵਿੱਚ, ਲੱਗੀ ਆ ਠੀਕ ਸਮੇਂ ਦੀ ਉਡੀਕ ਆਉਣ, ਅੱਜ ਬਿਲਕੁਲ ਸਮਾਂ ਮਿਲਿਆ, ਤੇ ਪਾਪੀ ਆਇਆ ਮਾਰ ਦੇ ਥੱਲੇ, ਤੇ ਯੋਧਿਆਂ ਨੇ ਕੱਢ ਕੇ ਸਟੇਨਗਨ ਕਰ ਲਈ ਛਾਤੀ ਵੱਲ ਨੂੰ ਸਿੱਧੀ, ਕੀਤਾ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ, ਪੜੀਏ ਬਾਜਾਂ ਵਾਲੇ ਬਾਪੂ ਦੀ ਬਾਣੀ, ਕਹਿੰਦੇ ਖੰਡ ਖੰਡ ਖੰਡਨ ਖੰਤਲ ਖੰਡਨ ਆਤਮਨ ਪ੍ਰਪੰਡਨ, ਕੋਈ ਦੰਡ ਖੰਡਨ ਤੇਜ ਚੰਡ ਜੋਤ ਮੰਡਨ ਭਾਂ ਪ੍ਰਮੰਗ ਸੁਖ ਸੰਤਾ ਕਰਨ ਦਰਮਕ ਦਾਨ ਕਿਲਮ ਖੰਡ ਅਸਨ ਜੈ ਜੈ ਜਕਾਨ ਸ਼ੀਟਵਾਨ ਮੰਤਵਾਨ ਜੈ ਦੇਗਨ ਜੈ ਦੇਗਨ। ਕਹਿੰਦੇ ਹੋਏ ਪਾਪੀ ਦੀ ਹਿੰਮਤ ਨੂੰ ਕਰਕੇ ਸਟੇਨਗਨ ਸਿੱਧੀ, ਯੋਧਿਆਂ ਨੇ ਕਾੜ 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 ਕਰਕੇ ਮਾਰ ਕੇ ਗੋਲੀਆਂ ਪਾਪੀ ਨਰਕਾਂ ਨੂੰ, ਹੇ
ਕਾਰੀਗਰਾਂ ਦਾ ਤੇ ਦੀ ਕੋਠੀ 'ਚ ਦਾਖਲ ਗੁਰਬਚਨੇ ਨਰਕ ਦਾ ਰੀਤੀ ਦੇ ਹੋ ਗਏ। ਅਡੀਕ ਕਰਦੇ ਨੇ ਠੀਕ ਸਮਾਂ ਵੇਖ ਕੇ ਇੱਕ ਦਿਨ ਸ਼ਤੀਰੀ ਦੇ ਵਿੱਚ ਸਪੇਲ ਗਨ ਜਿੰਨੀ ਜਗ੍ਹਾ ਬਣਾ ਕੇ ਉੱਤੇ ਫੈਵੀਕਲ ਨਾਲ ਪੂਰਾ ਭਰ ਕੇ ਲਗੋ ਕੇ ਰੱਖੀ ਸੀ
ਤੇ ਕੱਢ ਕੇ ਸਟੇਰ ਕਰਤੇ ਇਸ ਪਾਪੀ ਨੂੰ ਨਰਕਾਂ ਦੀ ਗੱਡੀ ਤੋੜ ਦਿੱਤਾ ਇਸ ਮੌਕਾ ਵੇਖ ਕੇ। ਇਸ ਤਰ੍ਹਾਂ ਉਹਨਾਂ ਯੋਧਿਆਂ ਨੇ ਦੁਸ਼ਮਣ ਦੀ ਚਾੜੀ ਹੋਈ ਭਾਜੀ ਮੋੜ ਦਿੱਤੀ, ਜਿਹੜੀ 1978 ਦੀ ਵਿਸਾਖੀ ਨੂੰ ਇਸ ਪਾਪੀ ਦੇ ਵੱਲੋਂ ਨਰਕਧਾਰੀ ਗੁਰਬਚਨੇ ਵੱਲੋਂ ਪਾਈ ਗਈ ਸੀ। ਉਸ ਪਾਪੀ ਨੂੰ ਨਰਕਾਂ ਦੀ ਗੱਡੀ ਤੋੜ ਕੇ ਉਹਦਾ ਹਿਸਾਬ ਕਿਤਾਬ ਯੋਧਿਆਂ ਨੇ ਬਰਾਬਰ ਕਰ ਦਿੱਤਾ। ਇਹ ਮਰਦਾਂ ਦਾ, ਯੋਧਿਆਂ ਦਾ, ਸੂਰਮਿਆਂ ਦਾ ਇਤਿਹਾਸ ਹੈ। ਔਰ ਅੱਜ ਵੀ ਆਪਾਂ ਵਿਸਾਖੀ ਨੂੰ ਸਮਰਪਿਤ ਨਗਰ ਕੀਰਤਨ ਦੇ ਵਿੱਚ ਸ਼ਾਮਿਲ ਹੋਏ ਹਾਂ। ਸਾਰੀਆਂ ਸੰਗਤਾਂ ਨੂੰ ਖਾਲਸਾ ਜੀ ਦੇ ਪ੍ਰਗਟ ਦਿਹਾੜੇ, ਖਾਲਸਾ ਜੀ ਦੇ ਸਿਰਜਣਾ ਦਿਵਸ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਬਾਦ ਹੋਵੇ ਜੀ ਸਭ ਨੂੰ। ਜੀ ਆਇਆਂ ਨੂੰ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਇਤਿਹਾਸ ਬੋਲਦਿਆਂ ਹੋਈਆਂ ਭੁੱਲਾਂ ਚੁੱਕਾਂ ਲਿਖੀਮਾ ਜੱਥਾ ਤੁਹਾਡਾ ਆਪਣਾ ਜੱਥਾ ਮੇਰੇ ਸਾਥੀ ਢੱਡ ਦੇ ਉੱਤੇ ਭਾਈ ਕਰਮਜੀਤ ਸਿੰਘ ਸਲਾਰਪੁਰ ਫਗਵਾੜੇ ਵਾਲੇ, ਸਰੰਗੀ ਮਾਸਟਰ ਭਾਈ ਕਰਨਦੀਪ ਸਿੰਘ ਗੁਰਦਾਸਪੁਰੀਆ ਅਤੇ ਦਾਸ ਸੁਖਵੀਰ ਸਿੰਘ ਭੌਰ ਪਿੰਡ ਭੌਰ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ, ਅੱਜ ਕੱਲ੍ਹ ਤੁਹਾਡਾ ਇਟਲੀ ਦਾ ਆਪਣਾ ਢਾਡੀ ਜੱਥਾ ਹੈ। ਮੈਂ ਧੰਨਵਾਦੀ ਹਾਂ ਸਮੁੱਚੀ ਪ੍ਰਬੰਧਕ ਕਮੇਟੀ ਗੁਰਦੁਆਰਾ ਮਰੇਨੇ ਤੋਂ, ਜਿੱਥੇ ਲਗਭਗ ਚੌਥੀ ਵਾਰੀ ਮੈਨੂੰ ਇਹ ਮੌਕਾ ਜਿਹੜਾ ਇੱਥੇ ਸੇਵਾ ਕਰਨ ਦਾ ਹਾਸਲ ਹੋ ਚੁੱਕਿਆ ਹੈ ਅਤੇ ਆ ਨਗਰ ਕੀਰਤਨ ਵਿੱਚ ਪਹਿਲੀ ਵਾਰੀ ਹਾਜ਼ਰੀ ਭਰ ਰਹੇ ਹਾਂ। ਸੋ ਸਭ ਦਾ ਬਹੁਤ ਬਹੁਤ ਧੰਨਵਾਦ, ਸਾਰੇ ਵੀਰਾਂ ਭੈਣਾਂ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ, ਜਿਨ੍ਹਾਂ ਵੱਲੋਂ ਬੇਅੰਤ ਮਾਇਆ ਆਈ ਹੈ, ਸਭ ਦਾ ਧੰਨਵਾਦ ਹੈ। ਵਾਹਿਗੁਰੂ ਪਾਤਸ਼ਾਹ ਜਿਨ੍ਹਾਂ ਖਜ਼ਾਨਿਆਂ 'ਚੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾਇਕ ਤੋਂ ਅਨੇਕ ਹਰਮਨ ਫਤਿਹ ਕਰਨ। ਮੈਂ ਕਲਤੂਰਾ ਸਿੱਖ ਵਾਲੇ ਵੀਰਾਂ ਦਾ ਫਿਰ ਧੰਨਵਾਦ ਕਰਾਂ, ਜਿਹੜੇ ਬੜੀ ਵੱਡੀ ਸੇਵਾ ਕੌਮ ਦੀ ਅਤੇ ਪੰਥ ਦੀ ਕਰਦੇ ਹੈ। ਇਹ ਕਲਤੂਰਾ ਸਿੱਖ ਵਾਲੇ ਵੀਰ ਜਿਹੜੇ ਇਤਿਹਾਸ ਨੂੰ ਇਟਾਲੀਅਨ ਭਾਸ਼ਾ ਵਿੱਚ ਛੁਪਵਾ ਕੇ ਅਤੇ ਇੱਥੋਂ ਦੇ ਲੋਕਾਂ ਤੱਕ ਪਹੁੰਚਾਉਂਦਿਆਂ ਹੋਏ ਹਾਂ, ਸਾਡੀ ਸਿੱਖੀ ਬਾਰੇ, ਗੁਰਮਤ ਬਾਰੇ, ਅਸੀਂ ਸਿੱਖ ਕਿਉਂ ਹਾਂ, ਇਹਨਾਂ ਵੱਲੋਂ ਵੀ ਕਿਤਾਬ ਛਾਪੀ ਗਈ ਹੈ, ਸਿੱਖ ਕਿਹਨੂੰ ਕਹਿੰਦੇ ਹੈ, ਅਸੀਂ ਕਿਉਂ ਸਿੱਖ ਹਾਂ, ਅਤੇ ਦੂਸਰੀ ਜਿਹੜੀ ਆ ਕਿਤਾਬ ਇੱਕ ਉਹਨਾਂ ਨੇ ਨਵੀਂ ਛਾਪੀ ਹੈ, ਉਹ ਪ੍ਰਸਿੱਧ ਸਿੱਖ ਬੀਬੀਆਂ ਦੇ ਇਤਿਹਾਸ ਦੇ ਉੱਤੇ। ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਛਾਪੀਆਂ ਸਿੱਖੀ ਬਾਰੇ, ਵਿਸਾਖੀ ਦੇ ਇਤਿਹਾਸ ਬਾਰੇ, ਖਾਲਸੇ ਦੇ ਇਤਿਹਾਸ ਬਾਰੇ, ਗੁਰੂਆਂ ਦੇ ਇਤਿਹਾਸ ਬਾਰੇ, ਅਤੇ ਉਹ ਕਿਤਾਬਾਂ ਸਾਡੇ ਬੱਚਿਆਂ ਨੂੰ ਵੀ ਪੜ੍ਹਨੀਆਂ ਚਾਹੀਦੀਆਂ ਅਤੇ ਨਾਲ ਦੀ ਨਾਲ ਇਟਾਲੀਅਨ ਵੀਰਾਂ ਤੱਕ ਵੀ ਪਹੁੰਚਾ ਕੇ ਇਹਨਾਂ ਵੀਰਾਂ ਭੈਣਾਂ ਨੂੰ ਵੀ ਸਾਡੇ ਇਤਿਹਾਸ ਤੋਂ ਜਾਣੂ ਕਰਵਾਉਣਾ ਬਣਦਾ। ਅਤੇ ਇਸੇ ਤਰ੍ਹਾਂ ਇਹਨਾਂ ਵੱਲੋਂ ਨਾਲ ਹੀ ਗੁਰਮਤ ਦੇ ਕਕਾਰਾਂ ਦੀ ਸੇਵਾ ਕੀਤੀ ਜਾਂਦੀ ਹੈ, ਹੋਰ ਸੇਵਾਵਾਂ ਕੀਤੀਆਂ ਜਾਂਦੀਆਂ, ਉਹਦੇ ਲਈ ਵੀ ਧੰਨਵਾਦੀ ਹੈ। ਇਹਨਾਂ ਦਾ ਪੂਰਾ ਲਾਭ ਉਠਾਓ ਭਾਈ, ਨਾਲ ਦੀ ਨਾਲ ਪੰਜਾਬੀ ਦੇ ਹੈ ਕਿਤਾਬਾਂ, ਪੰਜਾਬੀ ਦੇ ਕਾਇਦੇ ਉਹ ਵੀ ਵੰਡਿਆ ਜਾ ਰਿਹਾ, ਕਿਉਂਕਿ ਪੰਜਾਬੀ ਭਾਸ਼ਾ ਨਾਲ ਵੀ ਜੁੜ ਕੇ ਰਹਿਣਾ ਸਾਡੇ ਵਾਸਤੇ ਬੜਾ ਜ਼ਰੂਰੀ ਹੈ। ਸੋ ਕਲਤੂਰਾ ਸਿੱਖ ਵਾਲੇ ਵੀਰ ਉਹਨਾਂ ਵੱਲੋਂ ਸਾਰਾ ਸਮਾਗਮ ਲਾਈਵ ਕੀਤਾ ਗਿਆ, ਉਹਨਾਂ ਦੇ ਧੰਨਵਾਦੀਆਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਸਾਰੇ ਵੀਰਾਂ ਦੇ ਧੰਨਵਾਦੀਆਂ, ਭੈਣਾਂ ਦੇ ਧੰਨਵਾਦੀਆਂ, ਸਰਬੱਤ ਸੰਗਤਾਂ ਦੇ ਧੰਨਵਾਦੀ ਹਾਂ, ਪੰਜ ਪਿਆਰੇ ਸਾਹਿਬਾਨ ਜੋ ਵਿਚੰਸੇ ਤੋਂ ਚੱਲ ਕੇ ਆਏ ਹੈ ਉਹਨਾਂ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਰਾ ਦਿਨ ਅਗਵਾਈ ਕਰਦਿਆਂ ਹੋਏ ਨਗਰ ਕੀਰਤਨ ਵਿੱਚ ਹਾਜ਼ਰੀ ਭਰੀ ਹੈ। ਔਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਦੇ ਹਾਂ, ਅਕਾਲ ਪੁਰਖ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਦੀਆਂ ਬਖਸ਼ਿਸ਼ਾਂ ਰਹਿਮਤਾਂ ਦੇ ਨਾਲ ਇਹ ਸਾਰੇ ਕਾਰਜ ਸੰਪੂਰਨ ਹੋਏ ਹੈ। ਸੋ ਸਭ ਦਾ ਬਹੁਤ ਬਹੁਤ ਧੰਨਵਾਦ, ਸਭ ਨੂੰ ਜੀ ਆਇਆਂ ਨੂੰ ਫਿਰ ਮਿਲਣ ਦੀ ਆਸ ਦੇ ਨਾਲ, ਦਿਹ ਸੱਜਣ ਅਸੀਸੜੀਆਂ ਜੋ ਹੋਵੇ ਸਹਿਬ ਸੁਮੇਲ। ਆਹ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸਮਾਜੀ ਪ੍ਰਬੰਧਕ ਕਮੇਟੀ ਦਾ ਮੈਂ ਧੰਨਵਾਦ ਕਰਦਿਆਂ ਹੋਇਆਂ ਫਤਿਹ ਬੁਲਾਵਾਂ ਸਾਰੀ ਸੰਗਤ। ਭਾਈ ਸਾਹਿਬ ਜੀ ਨੂੰ ਸਰਵਣ ਕਰੋ, ਅਗਲਾ ਪ੍ਰੋਗਰਾਮ ਦੱਸਣਗੇ ਅਤੇ ਦਸ ਦਿਨਾਂ ਨੂੰ ਛੁੱਟੀਆਂ ਬਖਸ਼ੋ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸੁਖਵੀਰ ਸਿੰਘ ਜੀ ਭੌਰ, ਉਹਨਾਂ ਦਾ ਢਾਡੀ ਜਥਾ, ਜਿਨ੍ਹਾਂ ਨੇ ਬਹੁਤ ਹੀ ਪ੍ਰੇਮ ਦੇ ਨਾਲ ਸਾਰਾ ਇਤਿਹਾਸ ਲਗਾਤਾਰ ਸੁਣਾਉਣ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਕੁਛ ਆਰੰਭਤਾ ਵਿੱਚ ਸੁਣਾਇਆ, ਕੁਛ ਉਸ ਤੋਂ ਬਾਅਦ ਸੁਣਾਇਆ, ਕੁਛ ਹੁਣ ਬਾਅਦ ਦੇ ਵਿੱਚ ਸੁਣਾਇਆ। ਸੋ ਟੁੱਟਵਾਂ ਇਤਿਹਾਸ ਸੰਗਤਾਂ ਨੇ ਸਰਵਣ ਕੀਤਾ ਹੈ। ਇੱਕ ਆਨੰਦ ਨਹੀਂ ਬਣਦਾ ਜਦੋਂ ਇਤਿਹਾਸ ਦੀ ਲੜੀ ਸ਼ੁਰੂ ਹੋਵੇ ਅਤੇ ਸਭ ਲਗਾਤਾਰ ਚੱਲੇ ਤਾਂ ਸੁਣਨ ਦਾ ਆਨੰਦ ਬਣਦਾ ਹੈ। ਸੋ ਖਿਮਾ ਮੰਗਦੇ ਹਾਂ ਕਿਉਂਕਿ ਨਗਰ ਕੀਰਤਨ ਦੇ ਪ੍ਰੋਗਰਾਮ ਸਨ,
ਸੋ ਇਸ ਕਰਕੇ ਸਮਾਂ ਨਹੀਂ ਬਣਿਆ। ਹੁਣ ਆਉਣ ਵਾਲੇ ਜੂਨ ਦੇ ਵਿੱਚ ਜੋ ਘੱਲੂਘਾਰੇ ਦਾ ਦਿਹਾੜਾ ਮਨਾਇਆ ਜਾਵੇਗਾ ਗੁਰੂਗ੍ਰੰਥ ਦੇ ਵਿੱਚ, ਉਸ ਦਿਨ ਵੀ ਭਾਈ ਸਾਹਿਬ ਜੀ ਹਾਜ਼ਰੀ ਪਾਉਣਗੇ, ਉਸ ਦਿਨ ਘੱਲੂਘਾਰੇ ਦਾ ਇਤਿਹਾਸ ਸਾਹਿਬ ਜੀ ਨਾਲ ਸਾਂਝਾ ਕਰਨਗੇ। ਸੋ ਬਹੁਤ ਬਹੁਤ ਧੰਨਵਾਦ। ਅਤੇ ਨਾਲ ਹੀ 25 ਮਈ ਨੂੰ ਸ਼ਨੀਵਾਰ ਨੂੰ ਜਿਹੜਾ ਹੈ ਜੋ ਅੰਮ੍ਰਿਤ ਸੰਚਾਰ ਗੁਰਦੁਆਰਾ ਸਿੰਘ ਸਭਾ ਮਰੇਨੇ ਵਿਖੇ ਹੋ ਰਿਹਾ ਹੈ। ਸੋ ਸਾਧ ਸੰਗਤ ਜੀ ਦਿਹਾ ਸਾਡੇ ਦਿਹਾੜੇ ਮਨਾਏ ਤਾਂ ਹੀ ਸਫਲੇ ਆ, ਅਤੇ ਜੇ ਆਪਾਂ ਖੰਡੇ ਵਾਟੇ ਦੀ ਪੌਲ ਛੱਕ ਕੇ ਗੁਰੂ ਵਾਲੇ ਬਣ ਜਾਈਏ ਤਾਂ ਫਿਰ ਹੀ ਸਾਡੇ ਸਫਲੇ ਆ ਦਿਹਾੜੇ। ਇਸ ਕਰਕੇ ਵੱਧ ਤੋਂ ਵੱਧ ਨਾਮ ਲਿਖਾਵੋ ਅਤੇ ਖੰਡੇ ਵਾਟੇ ਦੀ ਪੌਲ ਛੱਕ ਕੇ ਗੁਰੂ ਵਾਲੇ ਬਣੋ। ਸੋ ਇੱਥੇ ਹੀ ਦੀਵਾਨਾਂ ਦੀਆਂ ਸੰਪੂਰਨਤਾ ਹੈ। ਸੋ ਹੁਣ ਬਾਬਾ ਜੀ ਵੱਲੋਂ ਜੋ ਹੈ ਜੋ ਚਾਲੇ ਪਾਉਣ ਦੀ ਅਰਦਾਸ ਹੈ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੇ ਅੱਗੇ ਕੀਤੀ ਜਾਵੇਗੀ। ਸੋ ਇਸੇ ਤਰ੍ਹਾਂ ਹੀ ਹੌਲੀ ਹੌਲੀ ਜੋ ਹਨ ਪਾਲਕੀ ਸਾਹਿਬ ਦੇ ਵਿੱਚ, ਸੋ ਜੋ ਹੈ ਗੱਡੀ ਦੇ ਵਿੱਚ ਜੋ ਮਹਾਰਾਜ ਸਾਹਿਬ ਦੇ ਸਰੂਪ ਸੁਸ਼ੋਭਿਤ ਕੀਤੇ ਜਾਣਗੇ ਅਤੇ ਚਾਲੇ ਪਾਏ ਜਾਣਗੇ ਸਰਬੱਤ ਸੰਗਤਾਂ ਨੇ, ਇਸੇ ਤਰ੍ਹਾਂ ਹੀ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਮਗਰ ਮਗਰ ਹੀ ਜੋ ਗੁਰਦੁਆਰਾ ਸਾਹਿਬ ਜਾ ਕੇ ਜੋ ਹੈ ਸਾਰੀ ਸਮਾਪਤੀ ਹੋਵੇਗੀ। ਸੋ ਆਓ ਹੁਣ ਜੋ ਹੈ ਜੋ ਰਵਾਨਿਆਂ ਦੀ ਅਰਦਾਸਾਂ ਕੀਤੀਆਂ ਜਾਣਗੀਆਂ, ਸਰਬੱਤ ਸੰਗਤਾਂ ਅਰਦਾਸਿਆਂ ਵਿੱਚ ਸ਼ਾਮਿਲ ਹੋਈਏ ਅਤੇ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਸੋ ਗੁਰੂ ਘਰ ਦੇ ਪ੍ਰਬੰਧਕਾਂ ਅਤੇ ਸਰਬੱਤ ਸੰਗਤਾਂ ਦੀਆਂ ਬੇਨਤੀਆਂ ਅਤੇ ਜੋ ਇਸ ਦਿਨ ਆ ਕੇ ਜੋ ਹੈ ਜੋ ਸਾਰੇ ਸੰਗਤਾਂ ਨੇ ਜੋ ਹੈ ਸ਼ੋਭਾ ਵਧਾਈ ਹੈ ਨਗਰ ਕੀਰਤਨਾਂ ਦੀ। ਸੋ ਬਹੁਤ ਬਹੁਤ ਧੰਨਵਾਦ ਸਰਬੱਤ ਸੰਗਤਾਂ ਦਾ, ਸਰਬੱਤ ਸੰਗਤਾਂ ਦਾ ਅਤੇ ਨਾਲ ਹੀ ਕਲਤੂਰਾ ਟੀ ਵੀ ਵਾਲੇ ਸਿੱਖ ਸੰਗਤਾਂ ਦੇ ਜੋ ਵੀਰਾਂ ਦਾ ਜੋ ਸਾਰਾ ਪ੍ਰੋਗਰਾਮ ਲਾਈਵ ਕਰ ਰਹੇ ਹਨ। ਸੋ ਉਹਨਾਂ ਵੱਲੋਂ ਲਿੰਕ ਵੀ ਦਿੱਤਾ ਜਾਵੇਗਾ, ਆਪਾਂ ਦੂਰ ਵੀ ਕਿਤੇ ਬੈਠੇ ਆਪਣੇ ਭੈਣ ਭਰਾਵਾਂ ਨੂੰ ਉਹ ਲਿੰਕ ਦੁਆਰਾ ਜਿਹੜਾ ਨਗਰ ਕੀਰਤਨ ਇਹ ਸਾਰਾ ਉਹ ਦੇਖ ਸਕਦੇ ਹਨ ਇੰਡੀਆ ਦੇ ਵਿੱਚ ਵੀ ਹੋਰ ਬਾਹਰ ਵੀ ਕਿਤੇ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਆਓ ਜੋ ਅਰਦਾਸੇ ਹੋ ਰਹੇ ਹੋ ਉਸ ਤੋਂ ਬਾਅਦ ਚਾਲੇ ਪਾਏ ਜਾਣੇ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.
ਦਿੱਤੀ ਆ ਅਮਰਜੀਤ ਸਿੰਘ ਨੂੰ ਚਾਬੀ ਕਿੱਥੇ ਪਰ ਅਮਰਜੀਤ ਸਿੰਘ ਚਾਬੀ ਕਿੱਥੇ ਪਰ ਉਹਨੇ ਗੱਡੀ 'ਚ ਰੱਖ ਲਈ ਨਾ ਹੀ ਆਇਆ ਤੁਹਾਡਾ ਕੱਲਾ
Gracias.